अपनी बोली अपनी पहचान। सिरां उत्ते साडे जिम्मेवारियां ने बथेरियां, आओ करिए गल्लां कुछ तेरियां कुछ मेरियां। एक बारी फिर आप सब नूं रीत वल्लों प्यार भरी सति श्री अकाल। ते टॉपिक शुरू करांगे अज दा टॉपिक, फिर उम्मीद करदी आं पता ते तुहानूं लग ही गया होएगा जी। बिल्कुल, अज दा टॉपिक है जिम्मेवारियां, रिसपोंसिबिलिटीज़। की हुंदियां ने रिसपोंसिबिलिटीज़, कि यह सिर्फ एक परसन दे लई है, कि यह सिर्फ मेल्स लई है, कि यह सिर्फ फीमेल्स लई है, या बच्चियां लई है जी। बिल्कुल नहीं, जिथे नाम आया जिम्मेवारी दा, जिस दी जिम्मेवारी उसनू दित्ती जांदी है उसनू पूरी करनी पैंदी है। ते कहंदे ने जिहड़ा जिम्मेवारी पूरी नहीं कर सकदा वह कदी अपनी जिंदगी च सफल नहीं हो सकता। जिम्मेवारी की हुंदी है, कि छोटी जिम्मेवारी हुंदी है, कि वड्डी जिम्मेवारी हुंदी है, कि काम हुंदा है कि नहीं हुंदा, अजिहा कुछ नहीं हुंदा। जिम्मेवारी शुरू हुंदी है एक छोटी जी उम्र तो, जिम्मेवारी शुरू हुंदी है एक दिन दी सवेर तो, और खत्म जिम्मेवारी कम खत्म हो जांदा, जिम्मेवारियां कदे खत्म नहीं हुंदियां। सो अज तुसी मैनू दसोगे तुहाडी नज़र विच जिम्मेवारी की है, जिम्मेवारी किन्नी तरह दी है, केड़ी केड़ी जिम्मेवारी हो सकती है। कॉल करो ते फटाफट दसो, ते अज दा टॉपिक शुरू करदे आं पहली कॉल दे नाल। हैलो। हेलो, सत श्री अकाल दीप जी। सत श्री अकाल दविंदर जी, की हाल है? बस बहुत वधिया, तुसी सुनाओ? ठीक ठाक, मेरे महाराज दी, दसो। बस बहुत वधिया, बहुत सोहना टॉपिक लेके आए हां। दसो फिर की कहोगे? जिम्मे टॉपिक बहुत वधिया हुंदे आ। थैंक यू सो मच। अपनी जिंदगी दे नाल हमेशा जुड़े हुए हुंदे आ। ए हुण मैनूं लगदा मेरी जिम्मेवारी है कि तुसी मैनूं इन्ना प्यार दित्ता है, इन्ना मैनूं ब्लेसिंग्स दित्तियां ने, और मेरी जिम्मेवारी बन गई है कि मैं रोज वधिया वधिया टॉपिक लैके आवां, जिहड़ियां साडियां प्रॉब्लम्स ने असीं उहनां नूं डिस्कस करिए। सो जिथों तक मैनूं लगदा मैं अपनी जिम्मेवारी निभा रही हां, पर जे कुछ गलती हो जांदी है ते अपनी बच्ची समझ के माफ करो। ते होर दसो कि असीं इस प्रोग्राम नूं होर अगे किवें लैके जा सकदे आं, ए तुहाडी जिम्मेवारी है। ਵਾਹਿਗੁਰੂ ਤੇ ਛੱਡੋ, ਵਾਹਿਗੁਰੂ ਸਭ ਕੁਛ ਠੀਕ ਕਰੂਗਾ। ਬਿਲਕੁਲ, ਉਹਨੇ ਸਭ ਕੁਛ ਮਤਲਬ ਠੀਕ ਕਰਨਾ ਹੈਗਾ। ਹਾਂਜੀ, ਤੇ ਜ਼ਿੰਮੇਵਾਰੀਆਂ ਮੈਂ ਦੱਸ, ਛੋਟੇ ਹੁੰਦੇ ਛੋਟਿਆਂ ਨੂੰ ਤਾਂ ਇੰਨਾ ਨਹੀਂ ਹੁੰਦਾ ਜ਼ਿੰਮੇਵਾਰੀਆਂ, ਜਦ ਤੇ ਜਦੋਂ ਬੱਚੇ ਛੋਟੇ ਹੁੰਦੇ ਸਕੂਲ ਦਾ ਹੁੰਦਾ, ਚਲੋ ਸਕੂਲੋਂ ਆਏ ਆ, ਕੰਮ ਦਾ ਕੰਮ ਕਰਨਾ, ਉਹ ਵੀ ਜ਼ਿੰਮੇਵਾਰੀ ਹੈ ਸਾਡੀ। ਬਿਲਕੁਲ, ਮੈਂ ਉਹੀ ਕਿ ਉਮਰ ਪਹਿਲੀ ਜ਼ਿੰਮੇਵਾਰੀ ਉੱਥੇ ਸ਼ੁਰੂ ਹੋ ਜਾਂਦੀ ਆ। ਬਿਲਕੁਲ ਹਾਂਜੀ, ਫਿਰ ਉਹਦੇ ਬਾਅਦ ਬੰਦਾ ਵੱਡਾ ਹੁੰਦਾ ਹੈਗਾ, ਉਹਦੇ ਬਾਅਦ ਜਿੱਦਾਂ ਹੁਣ ਵਿਆਹ ਹੋ ਜਾਂਦਾ, ਵਿਆਹ ਦੇ ਬਾਅਦ ਤੁਹਾਡੀਆਂ ਜ਼ਿੰਮੇਵਾਰੀਆਂ ਸ਼ੁਰੂ ਹੋ ਜਾਂਦੀਆਂ, ਤੁਸੀਂ ਰਿਸ਼ਤੇਦਾਰਾਂ ਦੇ ਨਾਲ ਕਿੱਦਾਂ ਨਿਭਾਉਣਾ ਆ। ਬਿਲਕੁਲ। ਤੇ ਫਿਰ ਤੀਜਾ ਹੋ ਜਾਂਦਾ, ਉਹਦੇ ਬਾਅਦ ਬੱਚੇ ਪੈਦਾ ਹੁੰਦੇ ਆ, ਫਿਰ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਜ਼ਿੰਮੇਵਾਰੀਆਂ। ਤੇ ਬੱਚੇ ਹੋਣ ਦੇ ਬਾਅਦ ਥੋੜੇ ਬੱਚੇ ਵੱਡੇ ਹੁੰਦੇ ਆ, ਫਿਰ ਸਕੂਲਾਂ ਦੀਆਂ ਜ਼ਿੰਮੇਵਾਰੀਆਂ, ਇਹਨਾਂ ਨੇ ਸਕੂਲ ਜਾਣਾ ਆ, ਕਾਲਜ ਦੀਆਂ ਜ਼ਿੰਮੇਵਾਰੀਆਂ, ਕਾਲਜ ਜਾਣਾ, ਫਿਰ ਉਹਨਾਂ ਦਾ ਮਤਲਬ ਸਭ ਕੁਛ ਤੁਹਾਨੂੰ ਕਰਨਾ ਪੈਂਦਾ, ਅਪ ਟੂ ਡੇਟ ਕਰਨਾ ਪੈਂਦਾ ਵੀ ਹੁਣ ਇਹਨਾਂ ਦੇ ਸਕੂਲ ਜਾਣਾ, ਕਾਲਜ ਜਾਣਾ, ਵੀ ਇਹਨਾਂ ਨੂੰ ਅੱਗੇ ਕਿੱਦਾਂ ਤੁਸੀਂ ਪ੍ਰਿਪਰੇਸ਼ਨ ਕਰਨੀ ਆ। ਹਾਂਜੀ, ਫਿਰ ਉਹਦੇ ਬਾਅਦ ਵਿਆਹ ਹੋ ਜਾਂਦੇ ਆ, ਵਿਆਹ ਦੀਆਂ ਜ਼ਿੰਮੇਵਾਰੀਆਂ, ਗ੍ਰੈਂਡ ਚਿਲਡਰਨ ਦੀਆਂ ਜ਼ਿੰਮੇਵਾਰੀਆਂ, ਉਹਨਾਂ ਨੂੰ ਚੰਗੀ ਸਿੱਖਿਆ ਤੁਸੀਂ ਕਿੱਦਾਂ ਦੇ ਸਕਦੇ ਆ, ਜਿੱਦਾਂ ਉਹਨਾਂ ਦੇ ਬੱਚੇ ਵੀ ਹੁੰਦੇ ਆ, ਚਲੋ ਪੇਰੈਂਟਸ ਕੋਲ ਕਈ ਵਾਰੀ ਹੁਣ ਆਪਣੇ ਜਿੱਦਾਂ ਬੱਚੇ ਆ, ਰਾਈਟ, ਵਿਆਹੇ ਗਏ ਆ, ਉਹਨਾਂ ਕੋਲ ਇੰਨਾ ਟਾਈਮ ਨਹੀਂ, ਜੇ ਨੇੜੇ ਤੇੜੇ ਰਹਿੰਦੇ ਆਪਾਂ ਉਹਨਾਂ ਦੀਆਂ ਹੈਲਪ ਕਰ ਸਕਦੇ ਹਾਂ, ਉਹਨਾਂ ਦੇ ਬੱਚਿਆਂ ਨੂੰ ਆਪਣੇ ਕੋਲ ਲਿਆ ਸਕਦੇ ਹਾਂ, ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕਦੇ ਹਾਂ, ਇਹ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਜਨਾ। ਜਿੱਦਾਂ ਦਵਿੰਦਰ ਜੀ, ਤੁਸੀਂ ਪਹਿਲੀ ਕਾਲ 'ਚ ਹੀ ਮੇਰਾ ਪੂਰਾ ਇੱਕ ਘੰਟੇ ਦਾ ਟੌਪਿਕ ਸਾਰਾ ਦਾ ਸਾਰਾ ਡਿਸਕ੍ਰਾਈਬ ਕਰ ਦਿੱਤਾ ਤੁਸੀਂ ਸਾਰਾ ਕੁਝ। ਮੈਂ ਇੰਨੀ ਗੱਲ ਕਹੀ, ਇੱਕ ਜ਼ਿੰਮੇਵਾਰੀ ਨਹੀਂ ਹੁੰਦੀ, ਕਈ ਜ਼ਿੰਮੇਵਾਰੀਆਂ ਹੁੰਦੀਆਂ ਨੇ। ਮੈਨੂੰ ਲੱਗਦਾ ਤੁਸੀਂ ਸਾਰੀਆਂ ਜ਼ਿੰਮੇਵਾਰੀਆਂ ਗਿਣਾਤੀ ਆ, ਬਾਕੀ ਕਾਲਸ ਨੂੰ ਆਈਡੀਆ ਦੇ ਦਿੱਤਾ ਸਾਰਾ ਦਾ ਸਾਰਾ। ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਮਾਵਾਂ ਤੇ ਉਦੋਂ ਵੀ ਸ਼ੁਰੂ ਹੋ ਜਾਂਦੀਆਂ ਨੇ 8-9 ਮਹੀਨੇ ਦੀਆਂ, ਬੇਬੀ ਬੋਲੋ ਪਾਪਾ, ਉਹ ਬੱਚੇ ਦੇ ਰਿਸਪੋਂਸਿਬਿਲਿਟੀ ਪੈ ਜਾਂਦੀ ਹੈ ਕਿ ਮੰਮੀ ਰੋਜ਼ ਸਿਖਾਉਂਦੀ ਹੈ ਬੋਲਣਾ ਹੀ ਪੈਣਾ ਹੁਣ, ਰਾਈਟ।
ਰਾਈ ਰਾਈ ਸੋ ਜ਼ਿੰਮੇਵਾਰੀਆਂ ਤੁਹਾਡੀ ਬਚਪਨ ਦੀ ਉਮਰ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਤੁਸੀਂ ਨਰਸਰੀ ਕਲਾਸ ਕਿੰਡਰਗਾਰਡਨ ਪ੍ਰੀ ਕਿੰਡਰਗਾਰਡਨ ਚ ਐਡਮਿਸ਼ਨ ਲੈਂਦੇ ਹੋ ਬਸ ਫਿਰ ਚੱਲ ਸੋ ਚੱਲ ਜ਼ਿੰਮੇਵਾਰੀਆਂ ਦੇ ਨਾਲ ਜ਼ਿੰਦਗੀ ਚਲਦੀ ਜਾਂਦੀ ਹੈ ਯਾ ਹੋਈ ਨਾ ਬਾਕੀ ਆਪਣੇ ਰਿਸ਼ਤੇਦਾਰ ਹੋ ਗਏ ਫਰੈਂਡਾਂ ਹੋ ਗਈਆਂ ਉਹਨਾਂ ਨਾਲ ਤੁਸੀਂ ਕਿੱਦਾਂ ਨਿਭਾਉਣਾ ਆ ਬਿਲਕੁਲ ਇਹ ਸਾਰੀਆਂ ਜ਼ਿੰਮੇਵਾਰੀਆਂ ਹੀ ਆ ਹਨਾ ਬਿਲਕੁਲ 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 थैंक यू सो मच दविंदर जी बहुत वधिया लगा तुसी गल कीती पहली कॉल्स तुसी पूरा टॉपिक डिस्क्राइब करता थैंक यू सो मच यू वेलकम ओके जी सत श्री अकाल थैंक यू सत श्री अकाल दोस्तों फटाफट कॉल लेने पता ते थानू लग ही गया हुन जिम्मेवारियां ते गल कर रहे हैं हेलो हेलो सत श्री अकाल जी कौन गल कर रहे हो पेंसिल्वेनिया तो गल कर रहे हां पेंसिल्वेनिया तो ते की कहना चाहोगे जिम्मेवारियां ते हां जी आज का टॉपिक बहुत बढ़िया ਤੁਹਾਡਾ थैंक यू सो मच ਜ਼ਿੰਮੇਵਾਰੀਆਂ ਬੱਚਿਆਂ ਦੀਆਂ ਪੇਰੈਂਟਸ ਪ੍ਰਤੀ ਜ਼ਿੰਮੇਵਾਰੀਆਂ ਮੈਂ ਉਹੀ ਕਹਿ ਰਹੀ ਆ ਤੁਹਾਡੇ ਪਿੱਛੇ ਬੜਾ ਪਿਆਰੇ ਜਿਹੇ ਬੱਚੇ ਦੀ ਮੈਨੂੰ ਆਵਾਜ਼ ਆ ਰਹੀ ਹੈ ਔਰ ਮੈਨੂੰ ਯਾਦ ਹੈ ਸ਼ਾਇਦ ਮੈਂ ਇਹਦੇ ਨਾਲ ਗੱਲ ਵੀ ਕੀਤੀ ਹੈ ਹਾਂਜੀ ਹੋਈ ਸੀ ਪਹਿਚਾਨ ਲਿੱਤਾ ਮੈਂ ਤੁਹਾਨੂੰ ਹਾਂਜੀ ਬਾਅਦ ਕਰਦੀ ਆ ਗੱਲ ਥੋੜੀ ਜਿਹੀ ਨਾ ਕਰਿਓ ਗੱਲ ਹਾਂ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਤੁਹਾਡਾ ਵਧੀਆ ਠੀਕ ਹੋ ਹਾਂਜੀ ਮਮਾ ਦੀ ਹੈਲਪ ਕਰਦੇ ਹੋ ਹਾਂਜੀ ਓਕੇ ਕੀ ਹੈਲਪ ਕੀਤੀ ਅੱਜ ਮਮਾ ਦੀ ਚਲੋ ਮਮਾ ਨਾਲ ਗੱਲ ਕਰਾ ਦਿਓ ਮਮਾ ਨੂੰ ਪੁੱਛਦੇ ਆ ਕੀ ਹੈਲਪ ਕੀਤੀ ਹੈ ਉਹਨਾਂ ਨੇ ਤੁਹਾਡੀ ਹੈਲੋ ਹੈਲੋ ਹਾਂਜੀ ਅੱਜ ਇਹਨੇ ਕੁਝ ਨਹੀਂ ਹੈਲਪ ਕਰੀ ਸਕੂਲੋਂ ਆਇਆ ਬਸ ਆ ਕੇ ਖੇਲਣ ਲੱਗ ਗਿਆ ਕਿੰਨੇ ਸਾਲ ਦਾ ਹੈ 5 साल ਕੋਈ ਉਮਰ ਅਜਿਹੀ ਹੈਗੀ ਹੈ ਜਾਂ ਉਮਰ ਦਾ ਕੋਈ ਪੜਾਓ ਇਹੋ ਜਿਹਾ ਹੈਗਾ ਜਿਸ ਵਿੱਚ ਜ਼ਿੰਮੇਵਾਰੀ ਨਾ ਹੋਵੇ ਨਹੀਂ ਜੀ ਕੋਈ ਪੜਾ ਨਹੀਂ ਹੈਗਾ ਜਦ ਬੱਚੇ ਵਿਆਹੇ ਜਾਂਦੇ ਫਿਰ ਗਾਂ ਪੋਤੇ ਪੱਤੀਆਂ ਦੋਤੇ ਦੋਤੀਆਂ ਨੂੰ ਸਾਂਭ ਲਓ ਸੋ ਬੇਸਿਕਲੀ ਜ਼ਿੰਮੇਵਾਰੀ ਇੱਕ ਅਜਿਹੀ ਜ਼ਿੰਮੇਵਾਰੀ ਹੈ ਜਿਹੜੀ ਕਦੇ ਨਹੀਂ ਮੁੱਕਦੀ ਨਹੀਂ ਕਦੇ ਨਹੀਂ ਮੁੱਕਦੀ ਇਨਸਾਨ ਜਿੰਨਾ ਚਿਰ ਜਿਉਂਦਾ ਹੈ ਤਾਂ ਜ਼ਿੰਮੇਵਾਰੀ ਹਰੇਕ ਜ਼ਿੰਦਗੀ ਦੇ ਪੜਾਅ 'ਤੇ ਚੱਲਦੀ ਹੀ ਰਹਿੰਦੀ ਹੈ ਬਿਲਕੁਲ ਨਾਲ ਉਹਨੇ ਜ਼ਿੰਮੇਵਾਰੀਆਂ ਲੈ ਕੇ ਚੱਲਣਾ ਹੀ ਚੱਲਣਾ ਹਾਂਜੀ ਚਾਹ ਕੇ ਵੀ ਨਾ ਚਾਹ ਕੇ ਵੀ ਬਹੁਤ ਅੱਛੇ ਥੈਂਕ ਯੂ ਸੋ ਮਚ ਤੁਸੀਂ ਕਾਲ ਕੀਤੀ ਔਰ ਬਹੁਤ ਅੱਛੀਆਂ ਗੱਲਾਂ ਜਿਹੜੀਆਂ ਹੈਗੀਆਂ ਤੁਸੀਂ ਸਾਡੇ ਨਾਲ ਸ਼ੇਅਰ ਕੀਤੀਆਂ ਥੈਂਕ ਯੂ ਸੋ ਮਚ ਓਕੇ ਜੀ ਸਤਿ ਸ਼੍ਰੀ ਅਕਾਲ ਅਗਲੀ ਕਾਲ ਲੈ ਲੈਂਦੇ ਹਾਂ ਸੋ ਦੋਸਤੋ ਅਸੀਂ ਗੱਲ ਕਰ ਰਹੇ ਸੀਗੇ ਅੱਜ ਜ਼ਿੰਮੇਵਾਰੀਆਂ ਤੇ ਅਗਲੀ ਕਾਲ ਹੈਲੋ ਹੈਲੋ ਰੀਪ ਸਤਿ ਸ਼੍ਰੀ ਅਕਾਲ ਇੰਦੂ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਠੀਕ ਠਾਕ ਤੁਸੀਂ ਦੱਸੋ ਮੈਨੂੰ ਲੱਗਦਾ ਜ਼ਿੰਮੇਵਾਰੀਆਂ ਤੁਹਾਡੀਆਂ ਰਿਸਪੋਂਸਿਬਿਲਟੀਜ਼ ਕੁਝ ਜ਼ਿਆਦਾ ਨੇ ਤੁਹਾਨੂੰ ਟੌਪਿਕ ਇੰਨਾ ਪਸੰਦ ਆ ਗਿਆ ਤੁਹਾਡਾ ਟੌਪਿਕ ਦਾ ਸਾਰਾ ਸਾਰ ਦੱਸ ਦਿੱਤਾ ਪਰ ਆਮ ਵੇਟਿੰਗ ਫੋਰ ਯੂਅਰ ਰਾਈਮਿੰਗ ਜਿਹੜੀ ਤੁਸੀਂ ਆ ਕੇ ਬ੍ਰੇਕ ਤੋਂ ਬਾਅਦ ਸੋ ਬੇਸਿਕਲੀ ਯੂ ਆਰ ਵੇਟਿੰਗ ਫੋਰ ਦਾ ਬ੍ਰੇਕ ਹਾਂ ਆਫਟਰ ਦਾ ਬ੍ਰੇਕ ਤੇ ਨਾ ਓਕੇ ਮੇਰੀ ਤਾਂ ਜ਼ਿੰਮੇਵਾਰੀ ਨਾ ਅੱਜ ਕੱਲ ਜਿਹੜੀ ਚੱਲਦੀ ਹੈ ਕਿ ਮੇਰੀ ਬੇਟੀ ਕਾਲਜਿਸ ਲਈ ਅਪਲਾਈ ਕਰ ਰਹੀ ਹੈ ਓਕੇ ਉਹਨੂੰ ਸਪੋਰਟ ਕਰਨਾ ਮੇਰੀ ਜ਼ਿੰਮੇਵਾਰੀ ਹੈ ਬਾਕੀ ਜ਼ਿੰਮੇਵਾਰੀਆਂ ਤਾਂ ਬਹੁਤ ਜ਼ਿਆਦਾ ਹੁੰਦੀਆਂ ਤੇ ਸਵੇਰ ਵੇਲੇ ਜ਼ਿੰਮੇਵਾਰੀ ਹੈ ਇਹ ਹੁੰਦੀ ਹੈ ਕਿ ਬੱਚਿਆਂ ਨੂੰ ਉਠਾਉਣਾ ਤਿਆਰ ਕਰਾਉਣਾ ਉਹਨਾਂ ਦਾ ਲੰਚ ਪੈਕ ਕਰਨਾ ਸਕੂਲ ਭੇਜਣਾ ਮੇਕ ਸ਼ੋਰ ਕਿ ਬੱਸ ਤੇ ਕ੍ਰਿਸ ਮੇਰਾ ਬੇਟਾ ਟਾਈਮ ਤੇ ਚੜ ਜੇ ਤੇ ਮੇਰੀ ਬੇਟੀ ਡਰਾਈਵ ਕਰਦੀ ਹੈ ਉਹਨੂੰ ਕਹਿਣਾ ਪੈਂਦਾ ਡਰਾਈਵ ਕੇਅਰਫੁਲੀ ਬਿਲਕੁਲ ਛੋਟੀਆਂ ਛੋਟੀਆਂ ਜ਼ਿੰਮੇਵਾਰੀਆਂ ਤੋਂ ਲੈ ਕੇ ਵੱਡੀਆਂ ਜ਼ਿੰਮੇਵਾਰੀਆਂ ਮੁੱਕਦੀਆਂ ਹੀ ਨਹੀਂ ਹੈਗੀਆਂ ਰੀਤ ਇੰਦੂ ਜੀ ਗੱਲ ਕਰ ਰਹੇ ਆ ਬੱਚਿਆਂ ਦੀ ਬੱਚਿਆਂ ਨੂੰ ਸਵੇਰੇ ਪਹਿਲੇ ਆਪ ਉੱਠਣਾ
ਨਹੀਂ ਉੱਠਿਆ ਜਾਂਦਾ ਅਲਾਰਮ ਲਗਾਓ ਉਹਦੀ ਵੀ ਇੱਕ ਜ਼ਿੰਮੇਵਾਰੀ ਹੈ ਕਿ ਅਲਾਰਮ ਲਗਾਵਾਂਗੇ ਤੇ ਸਵੇਰੇ ਉੱਠਾਂਗੇ ਬਿਲਕੁਲ ਅਲਾਰਮ ਨਾਲ ਲੱਗਿਆ ਹੋਏ ਬਾਈ ਚਾਂਸ ਅੱਜ ਮੇਰੇ ਨਾਲ ਵੀ ਇਦਾਂ ਹੀ ਹੋਇਆ ਨਾ ਤਾਂ ਕਰਕੇ ਤੁਹਾਨੂੰ ਦੱਸ ਰਹੀ ਆ ਤੇ ਅਲਾਰਮ ਲਗਾਇਆ ਉੱਠੇ ਬੱਚਿਆਂ ਨੂੰ ਤਿਆਰ ਕੀਤਾ ਲੰਚ ਪੈਕ ਕੀਤਾ ਉਹਨਾਂ ਨੂੰ ਸਕੂਲ ਭੇਜਤਾ ਤੁਹਾਨੂੰ ਕੀ ਲੱਗਦਾ ਉਸ ਤੋਂ ਬਾਅਦ ਜ਼ਿੰਮੇਵਾਰੀ ਖਤਮ ਅੱਜ ਦਾ ਦਿਨ ਬੱਚੇ ਸਕੂਲ ਗਏ ਹੁਣ ਜ਼ਿੰਮੇਵਾਰੀ ਸ਼ੁਰੂ ਹੋਏਗੀ 4 ਵਜੇ ਤੋਂ ਬਾਅਦ ਰੋਟੀ ਬਣਾਉਣ ਦੀ ਜ਼ਿੰਮੇਵਾਰੀ ਨਹੀਂ ਕਹਿ ਰਹੀ ਬੱਚੇ ਦੀ ਜ਼ਿੰਮੇਵਾਰੀ ਹਾਂਜੀ ਬੱਚੇ ਸਕੂਲ ਗਏ ਖਤਮ ਜਿਸ ਤਰ੍ਹਾਂ ਬੱਚੇ ਬੜੇ ਹੋਈ ਜਾਂਦੇ ਆ ਜ਼ਿੰਮੇਵਾਰੀਆਂ ਵੱਧਦੀਆਂ ਜਾਂਦੀਆਂ ਬਿਲਕੁਲ ਬਿਲਕੁਲ ਜ਼ਿੰਮੇਵਾਰੀਆਂ ਵੱਧ ਰਹੀਆਂ ਨੇ ਖਤਮ ਨਹੀਂ ਹੁੰਦੀਆਂ ਜ਼ਿੰਮੇਵਾਰੀਆਂ ਕਦੋਂ ਖਤਮ ਹੋਣਗੀਆਂ ਜਦੋਂ ਅਸੀਂ ਆਪ ਖਤਮ ਹੋ ਜਾਵਾਂਗੇ ਚੰਗੇ ਤਰੀਕੇ ਦੇ ਨਾਲ ਬਿਨਾ ਕਿਸੇ ਕੰਪਲੇਂਟਸ ਦੇ ਪੂਰਾ ਕਰਨਾ ਚਾਹੀਦਾ ਥੈਂਕ ਯੂ ਰੀਤ ਨੋ ਪ੍ਰੋਬਲਮ ਇੰਦੂ ਜੀ ਹੁਣ ਆਵਾਜ਼ ਵੀ ਠੀਕ ਹੋ ਗਈ ਹੈ ਤੁਹਾਡੀ ਤਬੀਅਤ ਵੀ ਠੀਕ ਹੋ ਗਈ ਹੈ ਤੇ ਹੁਣ ਫੋਨ ਕਰ ਲਿਆ ਕਰੋ ਜ਼ਰਾ ਸ਼ੋਰ ਆਈ ਵਿਲ ਡੈਫੀਨੇਟਲੀ ਓਕੇ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਬਾਏ ਬਾਏ ਸੋ ਦੋਸਤੋ ਜ਼ਿੰਮੇਵਾਰੀ ਅੱਜ ਕੱਲ ਕੀਤੀ ਹੈਗੀ ਅਸੀਂ ਜ਼ਿੰਮੇਵਾਰੀ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜ਼ਿੰਮੇਵਾਰੀ ਤੇ ਕਰਨ ਵਾਲੀਆਂ ਕਿਉਂਕਿ ਇਹ ਇੱਕ ਸਾਡੀ ਜ਼ਿੰਮੇਵਾਰੀ ਹੈ ਜਿਹੜਾ ਸਾਨੂੰ ਨਈ ਚੀਜ਼ ਹੈਗੀ ਪਤਾ ਉਹ ਅਸੀਂ ਤੁਹਾਡੇ ਕੋਲੋਂ ਜਾਣੀ ਹੈ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸਾਨੂੰ ਫੋਨ ਕਰੋ ਸਾਨੂੰ ਦੱਸੋ ਕਿ ਅਸੀਂ ਇਸ ਚੀਜ਼ ਤੇ ਗੱਲ ਕਰਨਾ ਚਾਹੁੰਦੇ ਹਾਂ ਜੋ ਕੁਝ ਸਾਨੂੰ ਪਤਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਅਸੀਂ ਤੁਹਾਡੇ ਤੱਕ ਲੈ ਕੇ ਆਈਏ ਗੈਟ ਪੰਜਾਬੀ ਨੇ ਸਾਨੂੰ ਇੱਕ ਬਹੁਤ ਵਧੀਆ ਪਲੇਟਫਾਰਮ ਦਿੱਤਾ ਹੈਗਾ ਇਹ ਉਹਨਾਂ ਦੀ ਜ਼ਿੰਮੇਵਾਰੀ ਕਹਿ ਲਓ ਉਹਨਾਂ ਦਾ ਫਰਜ਼ ਕਹਿ ਲਓ ਉਹਨਾਂ ਨੇ ਸਾਨੂੰ ਦਿੱਤਾ ਅੱਗੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਕਿਹੜੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ ਕਹਿੰਦੇ ਨੇ ਗਿਆਨ ਜਿਹੜਾ ਹੈਗਾ ਉਹ ਵੰਡਣ ਦੇ ਨਾਲ ਵੱਧਦਾ ਹੈ ਤੇ ਜੇਕਰ ਮੇਰੇ ਕੋਲ ਜੋ ਕੁਝ ਹੈਗਾ ਮੈਂ ਬਹੁਤ ਛੋਟੀ ਹਾਂ ਮੈਨੂੰ ਇੰਨਾ ਨਹੀਂ ਪਤਾ ਪਰ ਫਿਰ ਵੀ ਪੂਰੀ ਕੋਸ਼ਿਸ਼ ਹੁੰਦੀ ਹੈ ਸਾਡੀ ਪੂਰੀ ਜ਼ਿੰਮੇਵਾਰੀ ਲੈ ਕੇ ਚੱਲਦੇ ਹਾਂ ਕਿ ਜੋ ਕੁਝ ਸਾਨੂੰ ਪਤਾ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ ਸੋ ਇਹੀ ਉਮੀਦ ਤੁਹਾਡੇ ਕੋਲੋਂ ਕਰਦੇ ਹਾਂ ਕਿ ਤੁਸੀਂ ਵੀ ਇਸ ਨੂੰ ਆਪਣੀ ਜ਼ਿੰਮੇਵਾਰੀ ਸਮਝੋ ਕਿ ਜੋ ਕੁਝ ਤੁਹਾਨੂੰ ਪਤਾ ਹੈ ਉਹ ਤੁਸੀਂ ਸਾਨੂੰ ਕਾਲ ਕਰੋ ਅਤੇ ਸਾਡੇ ਨਾਲ ਸ਼ੇਅਰ ਕਰੋ ਅਗਲੀ ਕਾਲ ਲੈਂਦੇ ਹਾਂ ਹਲੋ ਹਲੋ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੋਂ ਲੈ ਕੇ ਮਗਰ ਤਾਈ ਮਰਦੇ ਦਮ ਤੱਕ ਜ਼ਿੰਮੇਵਾਰੀਆਂ ਜਿਹੜੀਆਂ ਉਹ ਲੱਗੀਆਂ ਹੀ ਰਹਿਣੀਆਂ ਬਿਲਕੁਲ ਤੇ ਹੋਰ ਜ਼ਿੰਮੇਵਾਰੀ ਬਾਰੇ ਕੀ ਕਹਿਣਾ ਚਾਹੋਗੇ ਕੋਈ ਅਜਿਹੀ ਜ਼ਿੰਮੇਵਾਰੀ ਤੇ ਸਾਰੀਆਂ ਨਿਆਣੇ ਦੀਆਂ ਦੇਖਣੀਆਂ ਪੜ੍ਹਨ ਤੋੜਨੇ ਤੇ ਹਾਂਜੀ ਤੇ ਜੇਕਰ ਕੋਈ ਜ਼ਿੰਮੇਵਾਰੀ ਪੂਰੀ ਨਾ ਕਰੇ ਫੇਰ ਪੂਰੀ ਤਾਂ ਫੇਰ ਸਿਆਣਿਆਂ ਨੂੰ ਕਰਨੀ ਪੈਂਦੀ ਜੀ ਨਿਆਣੇ ਤਾਂ ਚੱਲ ਨਾ ਕਰਨ ਤਾਂ ਨਾ ਕਰਨ ਸਿਆਣਿਆਂ ਤਾਂ ਕਰਨੀ ਪਊਗੀ ਤੇ ਕਈਆਂ ਵਾਰੀ ਤੁਹਾਨੂੰ ਲੱਗਦਾ ਹੈ ਕੁਝ ਜ਼ਿੰਮੇਵਾਰੀਆਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਸਿਰ ਤੇ ਪੈ ਜਾਂਦੀਆਂ ਨੇ ਪਰ ਸਾਨੂੰ ਲੱਗਦਾ ਕਿ ਅਸੀਂ ਉਸ ਨੂੰ ਪੂਰਾ ਨਹੀਂ ਕਰ ਸਕਦੇ ਪੂਰੀਆਂ ਕਰਨੀਆਂ ਪੈਂਦੀਆਂ ਪਰ ਜੇਕਰ ਕੁਝ ਅਜਿਹਾ ਹੋ ਜਾਏ ਸਾਡੇ ਨਾਲ ਜਾਂ ਕੁਝ ਅਜਿਹਾ ਆ ਜਾਏ ਸਾਡੇ ਦੇ ਕਿ ਉਹ ਨਾ ਪੂਰੀ ਕਰ ਸਕੀਏ ਤੇ ਫਿਰ ਲੋਕਾਂ ਨੂੰ ਲੋਕ ਇਲਾਜ ਕਰਨੀ ਪੈਂਦੀ ਹੈ ਲੋਕ ਨਹੀਂ ਛੱਡ ਕਰ ਦਿੰਦੇ ਆ ਕਿ ਜੇ ਨਾ ਕਰੋ ਬਿਲਕੁਲ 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 ਸੋ ਜ਼ਿੰਮੇਵਾਰੀਆਂ ਤੁਸੀਂ ਇਹੀ ਕਹੋਗੇ ਕਿ ਜਿਹੜੀਆਂ ਸਾਨੂੰ ਮਿਲੀਆਂ ਨੇ ਉਹ ਸਾਨੂੰ ਨਿਭਾਣੀਆਂ ਹੀ ਪੈਣੀਆਂ ਜੀ ਸਤਿ ਸ਼੍ਰੀ ਅਕਾਲ ਓਕੇ ਜੀ ਸਤਿ ਸ਼੍ਰੀ ਅਕਾਲ ਸੋ ਦੋਸਤੋ ਜ਼ਿੰਮੇਵਾਰੀਆਂ ਜਿਹੜੀਆਂ ਸਾਨੂੰ ਮਿਲੀਆਂ ਨੇ ਉਹ ਸਾਨੂੰ ਨਿਭਾਣੀਆਂ ਹੀ ਪੈਣੀਆਂ ਨੇ ਹੁਣ ਮੇਰੀ ਜ਼ਿੰਮੇਵਾਰੀ ਇੱਕ ਛੋਟਾ ਜਿਹਾ ਬ੍ਰੇਕ ਲੈਣ ਦੀ ਸੋ ਮਿਲਦੇ ਆ ਬ੍ਰੇਕ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾ ਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਿਨ੍ਹਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਦਾ ਦਿਨ 17 ਨਵੰਬਰ ਦਿਨ ਐਤਵਾਰ ਨੂੰ ਆ ਰਿਹਾ ਹੈ ਜਿਸ ਦੇ ਸੰਬੰਧ ਵਿੱਚ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਵਿਖੇ 16 ਨਵੰਬਰ ਦਿਨ ਸ਼ਨੀਵਾਰ ਨੂੰ ਸ਼ਾਮ 5 ਵਜੇ ਤੋਂ ਦੀਵਾਨ ਸ਼ੁਰੂ ਹੋਣਗੇ ਜੋ ਰਾਤ ਦੇ 12:30 ਵਜੇ ਤੱਕ ਚੱਲਣਗੇ ਅਤੇ 17 ਤਰੀਕ ਦਿਨ ਐਤਵਾਰ ਦੇ ਵੱਡੇ ਪੱਧਰ 'ਤੇ ਸਮਾਗਮਾਂ ਦੀ ਸੇਵਾ ਸਤਿਗੁਰੂ ਜੀ ਦੇ ਪੁਰਬ ਨੂੰ ਸਮਰਪਿਤ ਹੋਵੇਗੀ ਜਿਨ੍ਹਾਂ ਵਿੱਚ ਸਿੱਖ ਪੰਥ ਦੇ ਉੱਚ ਕੋਟੀ ਦੇ ਨਾਮਵਰ ਕੀਰਤਨੀਏ ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਚੰਡੀਗੜ੍ਹ ਵਾਲੇ
ਅਤੇ ਸਿੱਖ ਪੰਥ ਦਾ ਸ਼੍ਰੋਮਣੀ ਢਾਡੀ ਜਥਾ ਭਾਈ ਫੌਜਾ ਸਿੰਘ ਜੀ ਸਾਗਰ ਅਤੇ ਹੋਰ ਨਾਮਵਰ ਕੀਰਤਨੀਏ ਕਥਾਵਾਚਕ ਢਾਡੀ ਸਾਹਿਬਾਨ ਉੱਚੇਚੇ ਤੌਰ ਤੇ ਹਾਜ਼ਰੀ ਭਰਨ ਵਾਸਤੇ ਪਹੁੰਚ ਰਹੇ ਹਨ। ਸੋ ਆਪ ਸਮੁੱਚੀਆਂ ਸੰਗਤਾਂ ਨੂੰ ਗੁਰਦੁਆਰਾ ਸਿੱਖ ਕਲਚਰ ਸੋਸਾਇਟੀ ਵਿਖੇ 16 ਤਰੀਕ ਸ਼ਾਮ ਦੇ ਦੀਵਾਨ ਅਤੇ 17 ਤਰੀਕ ਦਿਨ ਦੇ ਦੀਵਾਨਾਂ ਵਿੱਚ ਪਹੁੰਚਣ ਦੇ ਲਈ ਬੇਨਤੀ ਕੀਤੀ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਬਾ ਜੁਐਲਰਸ 30 ਸਾਲ ਦਾ ਤੁਹਾਡਾ ਆਪਣਾ ਭਰੋਸੇਮੰਦ ਜੁਐਲਰ। ਵਿਆਹ ਹੋਵੇ ਜਾਂ ਤਿਉਹਾਰ, ਇੱਥੇ ਤੁਹਾਨੂੰ ਮਿਲੇਗੀ ਹਰ ਤਰ੍ਹਾਂ ਦੀ ਡਾਇਮੰਡ, ਗੋਲਡ ਤੇ ਸਿਲਵਰ ਜੁਐਲਰੀ। ਨਾਲ ਹੀ ਅਵੇਲੇਬਲ ਹਨ 24 ਕੈਰੇਟ ਗੋਲਡ ਕੁਆਇਨਸ ਤੇ ਡਿਜ਼ਾਈਨਰ ਗਿਫਟਸ। ਹਰ ਤਰ੍ਹਾਂ ਦੀ ਡਿਜ਼ਾਈਨਰ ਤੇ ਟ੍ਰੈਡੀਸ਼ਨਲ ਜੁਐਲਰੀ ਲਈ ਵਿਜ਼ਿਟ ਕਰੋ ਅੰਬਾ ਜੁਐਲਰਸ, 3713 74th Street, ਜੈਕਸਨ ਹਾਈਟਸ, ਨਿਊਯਾਰਕ। ਫੋਨ 7186392300। अपने देश की सभ्यता, अपने ही लोग, अपनी मातृभूमि आपके पास लाते हुए अपने देश की हर ग्रोसरी, आपका अपना अपना बाजार। अपना बाजार कैश एंड कैरी विद लोकेशंस इन न्यूयॉर्क एंड न्यू जर्सी। अपना बाजार कमिंग सून, अपना बाजार कैश एंड कैरी, स्ट्रीट रोड प्लाजा, शॉपिंग सेंटर 2610 स्ट्रीट रोड, बेंसलिम, पेंसिल्वेनिया 19020। फोन नंबर 2675235102 अते 2675235268। शेर व्हाइट होल व्हीट आटा, फाइबर वाला शेर व्हाइट होल व्हीट आटा, फाइबर वाला हार्ट एंड स्ट्रोक फाउंडेशन और होल ग्रेन काउंसिल से अप्रूव। आपका हाजमा करे बढ़िया, कोलेस्ट्रॉल और वेट कंट्रोल में करे आपकी मदद, और हार्ट डिजीजेस से आपको रखे सुरक्षित। शेर व्हाइट होल व्हीट आटा, शेर आटा कर लाओ। ਮਹਾਰਾਜਾ ਕੁਆਲਿਟੀ ਸਵੀਟਸ ਐਂਡ ਸਨੈਕਸ, ਨਿਊਯਾਰਕ ਵਿੱਚ ਪਿਓਰ ਵੈਜੀਟੇਰੀਅਨ ਖਾਣਾ। ਦੇਸੀ ਘਿਓ ਦੀਆਂ ਮਠਾਈਆਂ, ਸਨੈਕਸ ਅਤੇ ਪੂਰੀ ਛੋਲੇ ਦੇ ਬਾਦਸ਼ਾਹ, ਸਾਡੀ ਪਛਾਣ ਖਾਣੇ ਦੇ ਨਾਲ ਨਾਲ ਗਾਹਕਾਂ ਦੀ ਪੂਰੀ ਤਸੱਲੀ ਹੈ। ਅਸੀਂ ਕੇਟਰਿੰਗ ਵੀ ਕਰਦੇ ਹਾਂ। ਸਾਡੀ ਸ਼ਾਪ ਮਹਾਰਾਜਾ ਸਵੀਟ 73/10 37th Avenue ਜੈਕਸਨ ਹਾਈਟਸ ਵਿੱਚ ਹੈ। ਹੋਰ ਜਾਣਕਾਰੀ ਦੇ ਲਈ ਕਾਲ ਕਰ ਸਕਦੇ ਹੋ 7185052680। ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ। For all your immigration matters, asylum cases, deportation, family law, divorce, bankruptcy, entertainment visas, green card, etc., please contact the law offices of Jaspreet Singh. With over 15 years of experience, we have handled many critical cases. We have 4 offices conveniently located in New York, Fremont, Sacramento and Fresno. For free consultation, please contact 718-533-8444, 510-657-6444, 559-271-5511,
916-372-4448. With MoneyGram, send a little spark this Diwali to brighten your family's home. Encircle them with love and light and make their wishes come true. Join in the dazzling celebration this Diwali. MoneyGram, bringing you closer. ਜ਼ਿੰਮੇਵਾਰੀ ਤਾਂ ਲਵੋ ਜੇ ਨਿਭਾ ਸਕੋ, ਵਾਅਦਾ ਕਿਸੇ ਨਾਲ ਤਾਂ ਕਰੋ ਜੇ ਪੁਗਾ ਸਕੋ। ਜੀ ਬਿਲਕੁਲ, ਜ਼ਿੰਮੇਵਾਰੀ ਔਰ ਵਾਅਦਾ ਇੱਕ ਅਜਿਹੀ ਚੀਜ਼ ਹੈਗੀ ਹੈ, ਜੇਕਰ ਤੁਸੀਂ ਕਿਸੇ ਨਾਲ ਕਰਦੇ ਹੋ ਵਾਅਦਾ ਉਸਨੂੰ ਪੂਰਾ ਕਰੋ। ਜੇ ਕੋਈ ਜ਼ਿੰਮੇਵਾਰੀ ਤੁਹਾਨੂੰ ਮਿਲਦੀ ਹੈ ਤਾਂ ਉਸਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰੋ, ਔਰ ਜੇਕਰ ਤੁਹਾਨੂੰ ਕਿਤੇ ਵੀ ਲੱਗਦਾ ਕਿ ਤੁਸੀਂ ਇਸ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਹੀਂ ਨਿਭਾ ਸਕਦੇ ਤਾਂ ਉਸ ਜ਼ਿੰਮੇਵਾਰੀ ਨੂੰ ਨਾ ਲਵੋ, ਕਿਉਂਕਿ ਇਸ ਦੇ ਨਾਲ ਤੁਹਾਡੀ ਆਪਣੀ ਪਰਸਨੈਲਿਟੀ 'ਤੇ ਅਸਰ ਪੈਂਦਾ। ਕਿਤੇ ਨਾ ਕਿਤੇ ਤੁਹਾਡੇ ਦਿਲ ਔਰ ਦਿਮਾਗ ਦੇ ਵਿੱਚ ਇਹ ਗੱਲ ਰਹਿੰਦੀ ਹੈਗੀ ਹੈ ਕਿ ਮੈਂ ਉਸ ਚੀਜ਼ ਨੂੰ ਪੂਰਾ ਕਿਉਂ ਨਹੀਂ ਕਰ ਸਕੀ ਜਾਂ ਕਰ ਸਕਿਆ। ਇੱਕ ਛੋਟੀ ਜਿਹੀ ਜ਼ਿੰਮੇਵਾਰੀ ਸੀ, ਜੇਕਰ ਤੁਹਾਨੂੰ ਲੱਗਦਾ ਕਿ ਛੋਟੀ ਹੈ ਪਰ ਇਹਨੂੰ ਮੈਂ ਇੱਕ ਐਜ਼ ਅ ਚੈਲੰਜ ਲੈ ਕੇ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ, ਔਰ ਜੇ ਤੁਸੀਂ ਵਾਕਈ ਉਸਨੂੰ ਕੋਸ਼ਿਸ਼ ਕਰਦੇ ਹੋ ਤਾਂ ਕਦੀ ਨਾ ਕਦੀ ਤੁਸੀਂ ਆਪਣੇ ਆਪ ਨੂੰ ਐਪਰੀਸ਼ੀਏਟ ਜ਼ਰੂਰ ਕਰੋਗੇ ਕਿ ਚਾਹੇ ਉਹ ਕੰਮ ਮੇਰੇ ਕੋਲੋਂ ਪੂਰਾ ਨਹੀਂ ਹੋਇਆ ਪਰ ਇਸ ਦੇ ਨਾਲ ਮੈਂ ਉਸ ਕੰਮ ਨੂੰ ਪੂਰਾ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ ਅਤੇ ਕਿਸੇ ਨੂੰ ਨੁਕਸਾਨ ਵੀ ਨਹੀਂ ਹੋਇਆ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਜੇਕਰ ਤੁਸੀਂ ਕਿਸੇ ਦੀ ਜ਼ਿੰਮੇਵਾਰੀ ਲੈ ਰਹੇ ਹੋ ਜਾਂ ਕੋਈ ਵਾਅਦਾ ਕਰ ਰਹੇ ਹੋ ਉਹਨਾਂ ਚੀਜ਼ਾਂ ਨੂੰ ਪੂਰਾ ਜ਼ਰੂਰ ਕਰੋ। ਜ਼ਿੰਮੇਵਾਰੀਆਂ ਦੀ ਗੱਲ ਕਰਦੇ ਹੋਏ ਗੱਲ ਸ਼ੁਰੂਆਤ ਕੀਤੀ ਸੀ ਦਵਿੰਦਰ ਜੀ ਨੇ ਬੱਚਿਆਂ ਤੋਂ, ਜੀ ਬਿਲਕੁਲ ਬੱਚਿਆਂ ਤੋਂ। ਇਸ ਦੇ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ, ਅੱਜ ਹੈਗਾ 14 ਨਵੰਬਰ। ਕੀ ਹੋਇਆ ਸੀ 14 ਨਵੰਬਰ ਨੂੰ? 14 ਨਵੰਬਰ ਭਾਰਤ ਦੇ ਪਹਿਲੇ ਪ੍ਰੈਜ਼ੀਡੈਂਟ ਜਵਾਹਰ ਲਾਲ ਨਹਿਰੂ ਜੀ ਦਾ ਜਨਮਦਿਨ, ਜਿਨ੍ਹਾਂ ਨੇ ਚਿਲਡਰਨਸ ਡੇ, ਅੱਜ ਦਾ ਦਿਨ ਜਿਹੜਾ 14 ਨਵੰਬਰ ਹੈਗਾ, ਬੱਚਿਆਂ ਨੂੰ ਸਮਰਪਿਤ ਕੀਤਾ ਹੈਗਾ। ਔਰ ਇਹ 14 ਨਵੰਬਰ ਚਿਲਡਰਨਸ ਡੇ ਜਿਹੜਾ ਹੈਗਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ। ਫਰਕ ਸਿਰਫ ਇੰਨਾ ਹੈਗਾ ਕਿ ਹਰ ਇੱਕ ਜਗ੍ਹਾ 'ਤੇ ਇਹ ਵੱਖੋ ਵੱਖ ਤਰੀਕਾਂ, ਡੇਟਸ ਜਿਹੜੀਆਂ ਨੇ ਅਲੱਗ ਅਲੱਗ ਤਰੀਕਾਂ ਨੂੰ ਮਨਾਇਆ ਜਾਂਦਾ। ਜਿਵੇਂ ਕਿ ਇੰਡੀਆ ਦੇ ਵਿੱਚ 14 ਨਵੰਬਰ ਨੂੰ ਚਿਲਡਰਨਸ ਡੇ ਹੁੰਦਾ ਅਤੇ ਅਮੈਰੀਕਾ ਦੇ ਵਿੱਚ ਹਰ ਸੈਕਿੰਡ ਸੰਡੇ ਨੂੰ ਜੂਨ ਦੇ ਵਿੱਚ ਮਨਾਇਆ ਜਾਂਦਾ। ਸੋ ਕਦੀ ਇਹ 8 ਤਰੀਕ ਨੂੰ, ਕਦੀ 9 ਤਰੀਕ ਨੂੰ, ਸਿਰਫ ਸੈਕਿੰਡ ਸੰਡੇ ਦਾ ਧਿਆਨ ਰੱਖਿਆ ਜਾਂਦਾ। ਇਸੇ ਤਰ੍ਹਾਂ ਪੂਰੇ ਸੰਸਾਰ ਵਿੱਚ ਇਸਦੀ ਕੋਈ ਇੱਕ ਤਰੀਕ ਜਿਹੜੀ ਹੈਗੀ ਹੈ ਉਹ ਮਿੱਥੀ ਨਹੀਂ ਗਈ, ਉਹ ਹਰ ਦੇਸ਼ ਦੇ ਹਿਸਾਬ ਨਾਲ ਵੱਖੋ ਵੱਖ ਤਰੀਕਾਂ ਨੂੰ ਵੱਖੋ ਵੱਖ ਤਰੀਕਿਆਂ ਨਾਲ ਮਨਾਇਆ ਜਾਂਦਾ। ਕੁਝ ਦੇਸ਼ਾਂ ਦੇ ਵਿੱਚ ਛੁੱਟੀ ਹੁੰਦੀ ਹੈ, ਕੁਝ ਦੇਸ਼ਾਂ ਦੇ ਵਿੱਚ ਸਕੂਲਾਂ ਦੇ ਵਿੱਚ ਪ੍ਰੋਗਰਾਮ ਮਨਾਏ ਜਾਂਦੇ ਨੇ। ਅਸੀਂ ਤੁਹਾਨੂੰ ਇਹ ਜਾਣਕਾਰੀ ਕਿਉਂ ਦੇ ਰਹੇ ਹਾਂ, ਔਰ ਇਹ ਜੋ ਪ੍ਰੋਗਰਾਮ ਮਨਾਏ ਜਾਂਦੇ ਨੇ ਚਿਲਡਰਨਸ ਡੇ 1950 ਤੋਂ ਮਨਾਉਣਾ ਸ਼ੁਰੂ ਹੋਇਆ ਸੀਗਾ, ਅਤੇ ਇਹ ਸਾਰਾ ਬੱਚਿਆਂ ਨੂੰ ਇਸ ਕਰਕੇ ਚਿਲਡਰਨਸ ਡੇ ਦਾ ਨਾਮ ਦਿੱਤਾ ਜਾਂਦਾ ਕਿਉਂਕਿ ਜਿਹੜੇ ਜਵਾਹਰ ਲਾਲ ਨਹਿਰੂ ਜੀ ਸੀਗੇ ਉਹ ਬੱਚਿਆਂ ਨੂੰ ਫੁੱਲਾਂ ਦੇ ਵਾਂਗ ਸਮਝਦੇ ਸੀ, ਉਹਨਾਂ ਨਾਲ ਬੱਚਿਆਂ ਨਾਲ ਬਹੁਤ ਜ਼ਿਆਦਾ ਪਿਆਰ ਸੀ, ਅਤੇ ਉਹ ਇਹੀ ਕਹਿੰਦੇ ਸੀਗੇ ਕਿ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਾਰਤ ਦਾ ਭਵਿੱਖ ਜਿਹੜਾ ਹੈਗਾ, ਫਿਊਚਰ ਹੈਗਾ, ਉਹ ਬਣਨਾ ਹੈਗਾ। ਸੋ ਇਹ ਗੱਲ ਸਾਨੂੰ ਦੱਸਣੀ ਇਸ ਲਈ ਜ਼ਰੂਰੀ ਸੀ ਕਿਉਂਕਿ ਓਬਵੀਅਸਲੀ ਜ਼ਿੰਮੇਵਾਰੀਆਂ ਬਹੁਤ ਹੈਗੀਆਂ ਨੇ ਪਰ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਉਹ ਹੁੰਦੀ ਹੈ ਬੱਚਿਆਂ ਦੀ। ਅਸੀਂ ਚਾਹ ਕੇ ਵੀ ਉਹ ਜ਼ਿੰਮੇਵਾਰੀ ਪੂਰੀ ਕਰੀਏ ਜਾਂ ਨਾ ਕਰੀਏ, ਕਰਨੀ ਪੈਂਦੀ ਹੈ। ਅਗਲੀ ਕਾਲ ਲੈਂਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ? ਠੀਕ ਹੈ ਜੀ, ਕੌਣ ਗੱਲ ਕਰ ਰਹੇ ਹੋ? ਮੈਂ ਸੁਖਵਿੰਦਰ ਬੋਲ ਰਹੀ ਹਾਂ। ਸੁਖਵਿੰਦਰ ਜੀ, ਕੀ ਹੋ ਗਿਆ ਅੱਜ ਤੁਹਾਡੀ ਆਵਾਜ਼ ਨੂੰ? ਨਹੀਂ, ਆਵਾਜ਼ ਤਾਂ ਠੀਕ ਹੈ, ਥੋੜਾ ਬਹੁਤ ਸਲੋ। ਠੀਕ ਹੋ? ਤਬੀਅਤ ਠੀਕ ਹੈ ਤੁਹਾਡੀ? ਬਸ ਥੋੜਾ ਮੌਸਮ ਚੇਂਜ ਹੋਣ ਨਾਲ ਨਾ। ਹਾਂ, ਧਿਆਨ ਰੱਖੋ ਜੀ, ਵੈਦਰ ਚੇਂਜ ਹੋ ਰਿਹਾ, ਤੁਸੀਂ ਸਾਰੇ ਵੀ ਇਸ ਗੱਲ ਦਾ ਬਹੁਤ ਧਿਆਨ ਰੱਖੋ। ਠੰਡ ਆ ਰਹੀ ਹੈ, ਕਵਰ ਕਰਕੇ ਰੱਖੋ ਆਪਣੇ ਆਪ ਨੂੰ। ਹਾਂਜੀ, ਤੇ ਸੁਖਵਿੰਦਰ ਜੀ, ਟੌਪਿਕ ਜ਼ਿੰਮੇਵਾਰੀਆਂ, ਰਿਸਪੌਂਸਿਬਿਲਿਟੀਜ਼, ਕੀ ਕਹਿਣਾ ਚਾਹੋਗੇ? ਹਾਂਜੀ, ਜ਼ਿੰਮੇਵਾਰੀਆਂ ਤੇ ਟੌਪਿਕ ਅੱਛਾ ਹੈਗਾ। ਹਾਂਜੀ, ਤੇ ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਹੈਗੀਆਂ, ਜ਼ਿੰਮੇਦਾਰੀਆਂ ਹੈਗੀਆਂ, ਮਾਤਾ ਪਿਤਾ ਦੇ ਪ੍ਰਤੀ, ਬੱਚਿਆਂ ਦੇ ਪ੍ਰਤੀ, ਸਮਾਜ ਦੇ ਪ੍ਰਤੀ। ਬਿਲਕੁਲ। ਤੇ ਸੁਖਵਿੰਦਰ ਜੀ, ਕੋਈ ਅਜਿਹੀ ਜ਼ਿੰਮੇਵਾਰੀ ਤੁਹਾਨੂੰ ਲੱਗਦਾ ਅੱਜ ਤੱਕ ਜਿਹੜੀ ਤੁਹਾਨੂੰ ਦਿੱਤੀ ਗਈ ਹੋਵੇ ਔਰ ਕਿਸੇ ਕਾਰਨਵਸ਼, ਮਨੋ ਨਹੀਂ, ਕਿਸੇ ਕਾਰਨਵਸ਼ ਤੁਸੀਂ ਪੂਰੀ ਨਾ ਕਰ ਸਕੇ ਹੋਵੋ?
ਨਹੀਂ ਐਸੀ ਤਾਂ ਕੋਈ ਨਹੀਂ ਪਰ ਹੁੰਦਾ ਲੈ ਇੱਕ ਔਰਤ ਨੂੰ ਹੁਣ ਕਈ ਜ਼ਿੰਮੇਵਾਰੀਆਂ ਹੁੰਦੀਆਂ ਹਨ ਪਤੀ ਦੇ ਪ੍ਰਤੀ ਅਗਰ ਵਿਆਹ ਹੈ ਤਾਂ ਸੱਸ ਸਹੁਰੇ ਹੈਗੇ ਨੇ ਉਹਨਾਂ ਦਾ ਪਰਿਵਾਰ ਹੈਗਾ ਫਿਰ ਬੱਚੇ ਹੋ ਗਏ ਤਾਂ ਬੱਚਿਆਂ ਦੇ ਪ੍ਰਤੀ ਸਕੂਲ ਜ਼ਿੰਮੇਵਾਰੀ ਵੱਧ ਗਈ ਸਕੂਲ ਛੱਡ ਕੇ ਛੱਡਣ ਜਾਓ ਲੈਣ ਜਾਓ ਜਾਂ ਉਹਨਾਂ ਦੇ ਕੀ ਕੰਮ ਕਰ ਰਹੇ ਨੇ ਬੱਚੇ ਹੋਮਵਰਕ ਕੀ ਮਿਲਿਆ ਉਹ ਦੇਖੋ ਅਗਰ ਨਹੀਂ ਤੁਹਾਨੂੰ ਤਾਂ ਫਿਰ ਟਿਊਸ਼ਨ ਭੇਜੋ ਉਹਨਾਂ ਨੂੰ ਬੱਚਿਆਂ ਨੂੰ ਅੱਜ ਕੱਲ੍ਹ ਤਾਂ ਵੈਸੇ ਹੀ ਬੱਚਿਆਂ ਨੂੰ ਜ਼ਿਆਦਾ ਟਿਊਸ਼ਨ ਸੀ ਭੇਜ ਦਿੱਤਾ ਜਾਂਦਾ ਘਰ ਫਿਰ ਪਤੀ ਦੇ ਪ੍ਰਤੀ ਉਹਨਾਂ ਨੂੰ ਕੰਮ ਤੇ ਭੇਜਣਾ ਉਹਨਾਂ ਦੇ ਬਾਰੇ ਰੋਟੀ ਪਾਣੀ ਸਾਰਾ ਕੰਮ ਲਈ ਲੇਡੀਜ਼ ਨੂੰ ਬੜੇ ਜ਼ਿੰਮੇਵਾਰੀਆਂ ਹੁੰਦੀਆਂ ਨਿਭਾਣੀਆਂ ਪੈਂਦੀਆਂ ਬਿਲਕੁਲ ਆਪਣੀ ਆਪਣੀ ਜਗ੍ਹਾ ਹਰੇਕ ਜ਼ਿੰਮੇਵਾਰੀ ਜਿਹੜੀ ਹੈਗੀ ਬਿਲਕੁਲ ਸੁਖਵਿੰਦਰ ਜੀ ਜਿਹੜੀ ਸਭ ਤੋਂ ਅੱਛੀ ਗੱਲ ਇੱਕ ਤੁਸੀਂ ਪੁਆਇੰਟ ਐਡ ਕੀਤਾ ਵਿੱਚ ਹੈਗਾ ਸਮਾਜ ਦੇ ਪ੍ਰਤੀ ਜ਼ਿੰਮੇਵਾਰੀ ਹਾਂਜੀ ਕਿਉਂਕਿ ਅਸੀਂ ਸਮਾਜ ਦੇ ਵਿੱਚ ਵਿਚਰਦੇ ਆ ਰਹਿੰਨੇ ਆ ਸਾਡਾ ਆਲਾ ਦੁਆਲਾ ਜਿਹੜਾ ਹੈਗਾ ਉਹ ਇੱਕ ਸਮਾਜ ਦੇ ਵਿੱਚ ਰਹਿ ਕੇ ਹੈਗਾ ਹਾਂਜੀ ਹਾਂਜੀ ਥੈਂਕ ਯੂ ਸੋ ਮਚ ਸੁਖਵਿੰਦਰ ਜੀ ਹਾਂਜੀ ਓਕੇ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅਗਲੀ ਕਾਲ ਲੈਣੇ ਇਸ ਦੇ ਨਾਲ ਹੀ ਹੈਲੋ ਹੈਲੋ ਜ਼ਿੰਮੇਵਾਰੀ ਸਮਝ ਕੇ ਕਰਦੇ ਹੋ ਹਾਂਜੀ ਹਾਂ ਇਹ ਵੀ ਜ਼ਿੰਮੇਵਾਰੀ ਵੱਡੀ ਹੈ ਜੀ ਜਦੋਂ ਆਪਾਂ ਜ਼ਿੰਮੇਵਾਰੀ ਨੂੰ ਸਮਝ ਲਈਏ ਬਿਲਕੁਲ ਤੇ ਇਹ ਕਹਿੰਦੇ ਨੇ ਨਾ ਜਦੋਂ ਹਾਂਜੀ ਹੈਲੋ ਵੱਡੀ ਗੱਲ ਨੀ ਜੇ ਮੰਨੀਏ ਤਾਂ ਇਹ ਮੰਨਣ ਯੋਗ ਵਾ ਗੱਲ ਤੇ ਓਹਨੂੰ ਪੂਰਾ ਨਿਭਾਉਣਾ ਚਾਹੀਦਾ ਵਾ ਤੇ ਪਰ ਆਪਾਂ ਨੂੰ ਤਾਂ ਜਿਵੇਂ ਲੇਡੀਆਂ ਤਾਂ ਆਪਾਂ ਨੂੰ ਔਰਤਾਂ ਨੂੰ ਤਾਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਹੁੰਦੀਆਂ ਨੇ ਬਿਲਕੁਲ ਹਾਂਜੀ ਹਾਂ ਇੱਕ ਦਿਨ ਵਿੱਚ ਵੀ ਸਵੇਰ ਤੋਂ ਲੈ ਕੇ ਆਪਾਂ ਨੂੰ ਕਿੰਨੇ ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ ਬਿਲਕੁਲ ਦਿਨ ਚੜਦਾ ਤੇ ਮੈਨੂੰ ਲੱਗਦਾ ਜ਼ਿੰਮੇਵਾਰੀਆਂ ਸ਼ੁਰੂ ਹੋ ਜਾਂਦੀਆਂ ਨੇ ਹਾਂਜੀ ਹਾਂ ਸਾਰੀ ਦਿਹਾੜੀ ਆਪਣੀ ਜ਼ਿੰਮੇਵਾਰੀਆਂ 'ਚ ਹੀ ਲੰਘ ਜਾਂਦੀ ਆ ਵੀ ਆਹ ਕਰਨਾ ਵਾ ਉਹ ਕਰਨਾ ਬੱਚਿਆਂ ਦਾ ਇਹ ਕਰਨਾ ਵਾ ਤੇ ਵੀ ਜਿੰਨੀਆਂ ਆਪਣੀ ਔਰਤ ਨੂੰ ਜ਼ਿੰਮੇਵਾਰੀਆਂ ਹੁੰਦੀਆਂ ਉਨੀਆਂ ਮੈਂ ਕਹਿੰਦੀ ਕਿਸੇ ਨੂੰ ਨਹੀਂ ਹੁੰਦੀਆਂ ਗੀਆਂ ਕਿਸੇ ਨੂੰ ਨਹੀਂ ਹੁੰਦੀਆਂ ਹਰ ਤਰੀਕੇ ਦੀ ਹਰ ਘਰ ਦੀ ਜ਼ਿੰਮੇਵਾਰੀ ਔਰਤ ਦੇ ਮੋਢਿਆਂ ਤੇ ਹੈ ਹਾਂਜੀ ਹਾਂ ਤੇ ਜ਼ਿੰਮੇਵਾਰੀ ਲਓ ਤਾਂ ਜੋ ਨਿਭਾਈ ਜਾਵੇ ਹੈ ਨਾ ਨਿਭਾਈ ਜਾਵੇ ਬਿਲਕੁਲ ਹਾਂਜੀ ਹਾਂ ਬਿਲਕੁਲ ਓਕੇ ਜੀ ਹੋਰੀ ਤੇ ਹੋਰ ਠੀਕ ਹੈ ਸੇ ਠੀਕ ਹੈ ਬੱਚੇ ਠੀਕ ਨੇ ਸਭ ਵਧੀਆ ਜੀ ਟੌਪਿਕ ਤੇ ਤੁਸੀਂ ਗੱਲ ਕਰ ਰਹੇ ਹੋ ਬਹੁਤ ਅੱਛੀ ਗੱਲ ਤੁਸੀਂ ਦੱਸੀ ਹੈਗੀ ਹੈ ਜ਼ਿੰਮੇਵਾਰੀਆਂ ਦੇ ਉੱਤੇ ਤੇ ਥੈਂਕ ਯੂ ਸੋ ਮੱਚ ਓਕੇ ਜੀ ਸਤਿ ਸ਼੍ਰੀ ਅਕਾਲ ਹੈਲੋ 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 ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਹੈਲੋ ਹਾਂਜੀ ਮੈਂ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਤੁਹਾਡੀ ਕਾਲ ਲੱਗ ਜਾਂਦੀ ਹੈ ਪਲੀਜ਼ ਟੀਵੀ ਵੱਲ ਨਾ ਦੇਖੋ ਟੀਵੀ ਦਾ ਵੋਲਿਊਮ ਘੱਟ ਕਰਕੇ ਪਹਿਲੇ ਫੋਨ ਤੇ ਗੱਲ ਕਰ ਲਓ ਹੈਲੋ ਹੈਲੋ ਚਲੋ ਜੀ ਅਗਲੀ ਕਾਲ ਲੈਂਦੇ ਹਾਂ ਹੈਲੋ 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 ਤੁਹਾਡੀ ਕਾਲ ਲੱਗ ਗਈ ਹੈ ਮੈਨੂੰ ਲੱਗਦਾ ਤੁਸੀਂ ਸਾਰੇ ਪ੍ਰੋਗਰਾਮ ਟੀਵੀ 'ਚ ਦੇਖਣ ਲਈ ਬਿਜ਼ੀ ਹੋ ਗਏ ਹੋ ਹੈਲੋ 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 ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਗੱਲ ਕਰ ਰਹੇ ਹੋ ਮੈਂ ਸੁਰਿੰਦਰ ਕੌਰ ਬੋਲ ਰਹੀ ਹਾਂ ਸੁਰਿੰਦਰ ਜੀ ਕੀ ਹਾਲ ਹੈ ਤੁਹਾਡਾ ਹਾਂਜੀ ਠੀਕ ਠਾਕ ਹੈ ਵਧੀਆ ਜੀ ਤੁਹਾਡਾ ਟੌਪਿਕ ਬਹੁਤ ਅੱਛਾ ਹੈ ਥੈਂਕ ਯੂ ਸੋ ਮੱਚ ਤੇ ਕੀ ਕਹਿਣਾ ਚਾਹੋਗੇ ਫਿਰ ਟੌਪਿਕ ਤੇ ਹਾਂਜੀ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜ਼ਿੰਮੇਵਾਰੀਆਂ ਜਿਹੜੀਆਂ ਲੇਡੀਜ਼ ਨੂੰ ਹੁੰਦੀਆਂ ਬਹੁਤ ਜ਼ਿਆਦਾ ਹੁੰਦੀਆਂ ਬਿਲਕੁਲ ਨਿਭਾਉਣੀਆਂ ਵੀ ਪੈਂਦੀਆਂ ਹਾਂਜੀ ਇਹ ਜ਼ਰੂਰੀ ਵੀ ਆਪਾਂ ਬੱਚਿਆਂ ਨੂੰ ਵੀ ਸਾਰਾ ਤਿਆਰ ਕਰਕੇ ਸਕੂਲ ਭੇਜਣਾ ਕੰਮ ਤੇ ਭੇਜਣਾ ਰੋਟੀ ਪਾਣੀ ਬਣਾਉਣਾ ਇਹ ਸਾਰੀਆਂ ਜ਼ਿੰਮੇਵਾਰੀਆਂ ਬਿਲਕੁਲ ਇਹ ਕੁਝ ਜ਼ਿੰਮੇਵਾਰੀਆਂ ਅਜਿਹੀਆਂ ਵੀ ਹੈਗੀਆਂ ਨੇ ਜਿਹੜੀਆਂ ਸਾਨੂੰ ਨਾ ਚਾਹ ਕੇ ਵੀ ਨਿਭਾਉਣੀਆਂ ਪੈਂਦੀਆਂ ਨੇ ਹਾਂਜੀ ਹਾਂਜੀ ਇਹ ਤਾਂ ਹੈ ਜ਼ਰੂਰੀ ਹੈ ਜੀ ਹਾਂਜੀ ਓਕੇ ਜੀ ਹਾਂਜੀ ਓਕੇ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ
ਹੈਲੋ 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 ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀ ਕੌਣ ਗੱਲ ਕਰ ਰਹੇ ਹੋ ਹਾਂਜੀ ਫੋਨ ਕਰਨਾ ਅੱਜ ਆਇਆ ਹੈਗਾ ਵੀ ਜ਼ਿੰਮੇਵਾਰੀ ਵਾਸਤੇ ਓ ਹਾਂਜੀ ਕੀ ਕਹਿਣਾ ਚਾਹੋਗੇ ਫਿਰ ਅਸੀਂ ਤਾਂ ਜ਼ਿੰਮੇਵਾਰੀ ਬਸ ਵੱਡਿਆਂ ਨੂੰ ਤਾਂ ਬਜ਼ੁਰਗਾਂ ਤਾਂ ਜ਼ਿੰਮੇਵਾਰੀ ਸ਼ੁਰੂ ਤੋਂ ਹੀ ਮਿਲ ਜਾਂਦੀ ਹੈਗੀ ਬਿਲਕੁਲ ਪੈਦਾ ਹੁੰਦੇ ਬੱਚੇ ਜ਼ਿੰਮੇਵਾਰੀ ਰਹਿੰਦੀ ਹੈ ਬੱਚਿਆਂ ਦੀ ਘਰਾਂ ਦੇ ਕੰਮਾਂ ਦੀ ਬਿਲਕੁਲ ਇੱਥੇ ਤਾਂ ਜ਼ਰੂਰੀ ਹੁੰਦੀ ਹੈ ਬਾਹਰ ਤਾਂ ਬਿਲਕੁਲ ਚਾਹ ਨਾ ਉਹੀ ਗੱਲ ਹੋ ਰਹੀ ਹੈ ਕਿ ਨਾ ਚਾਹ ਕੇ ਵੀ ਕੁਝ ਜ਼ਿੰਮੇਵਾਰੀਆਂ ਅਜਿਹੀਆਂ ਨੇ ਜਿਹੜੀਆਂ ਸਾਨੂੰ ਨਿਭਾਣੀਆਂ ਪੈਂਦੀਆਂ ਨੇ ਹਾਂਜੀ ਜ਼ਿੰਮੇਵਾਰੀਆਂ ਤਾਂ ਹੁਣ ਇੱਥੇ ਵੀ ਜੇ ਨਾ ਆਪਾਂ ਬਜ਼ੁਰਗ ਅਸੀਂ ਬੱਚੇ ਸਾਂਭਾਂਗੇ ਤਾਂ ਉਹ ਕੰਮ ਨਹੀਂ ਕਰ ਸਕਦੇ ਬਿਲਕੁਲ ਕੰਮ ਨਹੀਂ ਕਰ ਸਕਦੇ ਹਾਂਜੀ ਇਹ ਤਾਂ ਬੱਚੇ ਵੀ ਹੁਣ ਉਹ ਵੀ ਆਪਦਾ ਜ਼ਿੰਮੇਵਾਰੀ ਸਮਝਦੇ ਨੇ ਵੀ ਅਸੀਂ ਕੰਮ ਕਰਾਂਗੇ ਤਾਂ ਘਰੇ ਘਰ ਚਲਾਵਾਂਗੇ ਹਾਂਜੀ ਤੇ ਹੁਣ ਜੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਚਾਹੀਦਾ ਵੀ ਤੁਸੀਂ ਵੀ ਬੱਚਿਆਂ ਨੂੰ ਸਾਂਭੋ ਬਿਲਕੁਲ ਬਿਨਾਂ ਕਹੇ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਈਆਂ ਜਾਣ ਉਹ ਕਹਿੰਦੇ ਨੇ ਜ਼ਿਆਦਾ ਵਧੀਆ ਨੇ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਵੀ ਬਣੀ ਰਹਿੰਦੀ ਹੈ ਹਾਂਜੀ ਬਿਲਕੁਲ ਓਕੇ ਜੀ ਥੈਂਕ ਯੂ ਸੋ ਮੱਚ ਓਕੇ ਜੀ ਸਤਿ ਸ਼੍ਰੀ ਅਕਾਲ ਦੋਸਤੋ ਗੱਲ ਕਰ ਰਹੇ ਹਾਂ ਜ਼ਿੰਮੇਵਾਰੀ ਤੇ ਫਿਰ ਮੇਰੇ ਤੇ ਇੱਕ ਛੋਟੀ ਜਿਹੀ ਜ਼ਿੰਮੇਵਾਰੀ ਆ ਗਈ ਹੈ ਬ੍ਰੇਕ ਲੈਣ ਦੀ ਲੈਣੀ ਆ ਬ੍ਰੇਕ ਤੇ ਮਿਲਦੀ ਆ ਬ੍ਰੇਕ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾ ਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਿਨ੍ਹਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਦਾ ਦਿਨ 17 ਨਵੰਬਰ ਦਿਨ ਐਤਵਾਰ ਨੂੰ ਆ ਰਿਹਾ ਹੈ ਜਿਸ ਦੇ ਸੰਬੰਧ ਵਿੱਚ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਵਿਖੇ 16 ਨਵੰਬਰ ਦਿਨ ਸ਼ਨੀਵਾਰ ਨੂੰ ਸ਼ਾਮ 5 ਵਜੇ ਤੋਂ ਦੀਵਾਨ ਸ਼ੁਰੂ ਹੋਣਗੇ ਜੋ ਰਾਤ ਦੇ 12:30 ਵਜੇ ਤੱਕ ਚੱਲਣਗੇ ਅਤੇ 17 ਤਰੀਕ ਦਿਨ ਐਤਵਾਰ ਦੇ ਵੱਡੇ ਪੱਧਰ 'ਤੇ ਸਮਾਗਮਾਂ ਦੀ ਸੇਵਾ ਸਤਿਗੁਰੂ ਜੀ ਦੇ ਪੁਰਬ ਨੂੰ ਸਮਰਪਿਤ ਹੋਵੇਗੀ ਜਿਨ੍ਹਾਂ ਵਿੱਚ ਸਿੱਖ ਪੰਥ ਦੇ ਉੱਚ ਕੋਟੀ ਦੇ ਨਾਮਵਰ ਕੀਰਤਨੀ ਹੈ ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਚੰਡੀਗੜ੍ਹ ਵਾਲੇ ਅਤੇ ਸਿੱਖ ਪੰਥ ਦਾ ਸ਼੍ਰੋਮਣੀ ਢਾਡੀ ਜਥਾ ਭਾਈ ਫੌਜਾ ਸਿੰਘ ਜੀ ਸਾਗਰ ਅਤੇ ਹੋਰ ਨਾਮਵਰ ਕੀਰਤਨੀ ਹੈ ਕਥਾ ਵਿੱਚ ਢਾਡੀ ਸਾਹਿਬਾਨ ਉਚੇਚੇ ਤੌਰ 'ਤੇ ਹਾਜ਼ਰੀ ਭਰਨ ਵਾਸਤੇ ਪਹੁੰਚ ਰਹੇ ਹਨ ਸੋ ਆਪ ਸਮੁੱਚੀਆਂ ਸੰਗਤਾਂ ਨੂੰ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ 16 ਤਰੀਕ ਸ਼ਾਮ ਦੇ ਦੀਵਾਨ ਅਤੇ 17 ਤਰੀਕ ਦਿਨ ਦੇ ਦੀਵਾਨਾਂ ਵਿੱਚ ਪਹੁੰਚਣ ਦੇ ਲਈ ਬੇਨਤੀ ਕੀਤੀ ਜਾਂਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਬਾਜ਼ਾਰ ਕੈਸ਼ ਐਂਡ ਕੈਰੀ ਦ ਬਿਗੇਸਟ ਐਂਡ ਦ ਓਲਡੈਸਟ ਗ੍ਰੋਸਰੀ ਸਟੋਰ ਇਨ ਦ ਟਾਊਨ ਫਾਰ ਆਲ ਯੋਰ ਡੇਲੀ ਗ੍ਰੋਸਰੀਜ਼ ਫਰੈਸ਼ ਪ੍ਰੋਡਿਊਸ ਫਰੂਟਸ ਐਂਡ ਵੈਜੀਟੇਬਲਸ More than 12,000 grocery items and produced at competitive prices. Apna Bazaar Cash and Carry. Ample free parking. Apna Bazaar, Edison, New Jersey. Coming soon. अपना बाजार कैश एंड कैरी स्ट्रीट रोड प्लाजा शॉपिंग सेंटर 2610 स्ट्रीट रोड बेंसिलिम पेंसिल्वेनिया 19020 फोन नंबर 2675235102 अते 2675235268 चाहे शानदार कार दा होवे या ऑफिस दा सच करता है सहारा कंस्ट्रक्शन जिन्हें रेजिडेंशियल कमर्शियल न्यू हाउस कंस्ट्रक्शन मॉडिफिकेशन फ्रेमिंग एक्सटेंशन डॉर्मर रेनोवेशन इंटीरियर या एक्सटीरियर हर तरह की सुविधा अवेलेबल है साडा पता है 253-12-85 Avenue Belrose 9 11426 और जानकारी ले 102 फैमिली कस्टमाइज्ड हाउसेस ले अति फ्री एस्टीमेट ले तो से सानू कॉल भी कर सकते हो कांटेक्ट नंबर 7188316970 एंड 7182855945 इना नंबर्स ते तुसे फ्री एस्टीमेट ले भी कॉल कर सकते हो Thank you.
प्रकृति जैसी शुद्धता हमारी पहचान MTH मसाले द रियल स्पाइस ऑफ इंडिया। पंजाब इंश्योरेंस ने अपने ऑफिस अमेरिका दे विच खोल दिते हन। किसी भी तरह की लाइफ इंश्योरेंस, क्रिटिकल इलनेस इंश्योरेंस, डिसेबिलिटी इंश्योरेंस, ट्रैवल इंश्योरेंस, विजिटर इंश्योरेंस और मेडिकल प्लान्स लई सानू हुणे कॉल करो। US विच सानू इंश्योरेंस एडवाइजर्स दी जरूरत है। जेकर तुसी पढ़े लिखे हो, इंश्योरेंस लाइसेंस लेना चाहते हो या थोड़े को ऑलरेडी लाइसेंस है, तुसी ए प्रोग्राम किसी भी शहर दे विच देख रहे हो, साडी सक्सेसफुल टीम नू ज्वाइन करो और किसी भी तरह दी इंश्योरेंस दे लई पंजाब इंश्योरेंस नू कॉल करो। पंजाब इंश्योरेंस, लिव योर ड्रीम विद वेल प्रोटेक्टेड इंश्योरेंस प्लान्स। बंद करो दीदी। ऐसा घी सिर्फ मम्मी ही बना सकती है। सब लक्ष्मी माँ की कृपा है। लक्ष्मी घी, मेड प्योर, मेड फ्रेश, मेड हियर। हाथों की अपनी दास्तां होती है, कभी सृष्टि तो कभी विनाश। ये देखती है, कभी ये सहारा तो कभी विश्वास। सदियों से ये खिलाए पीढ़ियों को निवाला और हर निवाले में हो शक्ति भोग आटा। जब हाथों से खिलानी है दो वक्त की रोटी तो वो जरूर हो शक्ति भोग आटे से बनी, अपने देश का नंबर वन आटा। Jewels, Bansal Group. Sex snacks. Pure vegetarian sweets, har occasion mein. Ethe tuhan milega Punjabi ati South Indian tadke da swaad. Party ati weddings mein catering da vi khaas prabandh hai. Surya Sweets and Snacks, 25018. परमात्मा ने जो दित्ती जिम्मेवारी बस उसनू निभाई जा, जिन्ना चिर सौखी लंघे ना लैके उस दा लंघाई जा। जी बिल्कुल, गल कर रहे हैं जिम्मेवारियां दी, बहुत गल्लां होईयां बच्चियां दे प्रति, फैमिली दे प्रति, सस सौरे दे घर लई, और स्कूलां दे विच बच्चे जांदे ने, घूम फिरा के गल आ रही है फैमिली दे उत्ते। फैमिली दे नाल नाल हस्बैंड दी अपनी जिम्मेवारियां ने, बच्चियां दी अपनी जिम्मेवारियां ने, लेडीज़ दियां अपनियां जिम्मेवारियां ने, आपो अपनी उम्र दे हिसाब नाल। छोटे बच्चे तो जिम्मेवारी शुरू हो जाती है। ब्रेक के दौरान गल हो रही सी, बड़े प्यारे जे कॉलर, उन्होंने दसिया कि जदों सोझी आती है, बस जिवें ही होश आती है जिम्मेवारियां शुरू हो जांदियां ने। बच्चियां दी जिम्मेवारी होमवर्क करना, टीचर्स दा जिहड़ा काम करवाया हैगा उसी प्रॉपर करके लैके जाना है, पेरेंट्स कोलों भी डांट नहीं खानी हैगी, घर खाना चंगी तरह खाना है, मैनर्स दे नाल रहना है, बहुत सारियां गल्लां बच्चियां दी जिम्मेवारी। बच्चे वड्डे हो गए, कॉलेज च जिम्मेवारी, घूम फिरा के बच्चों की जी जिम्मेवारी आँदी है वो पढ़ाई तो ही आँदी है, नंबर चंगे लैने ने। नाल दी नाल पेरेंट्स की जिम्मेवारी, बच्चों की उम्र के नाल नाल पेरेंट्स की जिम्मेवारी होर वध जाती है। शुरुआत कितों होंदी है जिम्मेवारियां दी? बचपन तो। एक बच्चा पहला उन्हें पढ़ाई की जिम्मेवारी पूरी की, वड्डा हो गया, वड्डा होया तो व्याह होया, व्याह तो बाद कम करना, की कम करना, किन्ना पैसा कमाना, घर किवें बनाना, वाइफ, व्याह हो गया, वाइफ आ गई, वाइफ की जिम्मेवारी, वाइफ की जिम्मेवारी हो गई घर नूं संभालना, बच्चे हो गए तो वह माँ प्यो बन गए, बीइंग अ फादर और मदर उन्हां दी की जिम्मेवारी है, वह अपने बच्चों नूं किवें पालदे ने, चंगे स्कूल की चोण करना, स्कूलों के बच्चे किस तरीके दे नाल पढ़ रहे ने, रिपोर्ट्स लैनियाँ। सो जिवें जिवें लाइफ का जिहड़ा सर्कल हैगा उम्र वल वधदा जांदा है, जिम्मेवारियां भी वधदियां जांदियां ने। अगली कॉल लैंदे हां।
हेलो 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 कॉल लग गई है जी थोड़ी। हेलो सत श्री अकाल जी। सत श्री अकाल जी, की हाल है? हेलो हां जी, मैं कमलेश कौर बोल रही हूं। हां जी जी, की हाल है थोड़ा? हां ठीक है जी, तुसी सुनाओ जी। सब ठीक ठाक महाराज जी, मेरा दसो की कहना चाहोगे? हां जी, मैं बच्चे वाली कह रही हूं जी। हां जी, ते एक लेडी वास्ते ना मतलब बहुत ज्यादा जिम्मेवारियां बच्चे दियां। बिल्कुल। और जे मतलब कोई पोजीशन ऐसा नहीं होगा जिस तरह मैं हस्बैंड दा ते ए सच सॉरी मैं मेरी मतलब बेटी है ना। हां जी, ते बेटी दे तां हस्बैंड नहीं हैगे ना, ते हां 2 साल हो गए डेथ हुई सी उन्हां बुलाईयां। ओके। ते उन्हां दी ज्यादा जिम्मेवारियां होर भी ज्यादा बढ़ गईयां ना। बिल्कुल, होर भी ज्यादा वध जांदियां ने उन्हां दी जिम्मेवारियां। हां बहुत ज्यादा, हर जो भी काम करना उन्हें आप भी करना लेडी ने, शाम तक नठ बज लिखिया ने पता है। ਹਾਂਜੀ, ਜ਼ਿੰਮੇਵਾਰੀਆਂ ਲਾਈਆਂ ਬੱਚਿਆਂ ਦੀਆਂ ਤਾਂ ਨਿਭਾ ਰਹੀ ਆ ਮੈਂ ਵੀ। ਅੱਛਾ ਜੀ, ਓਕੇ ਜੀ, ਥੈਂਕ ਯੂ ਸੋ ਮਚ, ਧਿਆਨ ਰੱਖਿਓ ਆਪਣਾ। ਓਕੇ ਓਕੇ ਦੋਸਤੋ, ਕੁਝ ਜ਼ਿੰਮੇਵਾਰੀਆਂ ਤੁਹਾਡੇ ਸਾਹਮਣੇ ਸੀਗੀਆਂ, ਸਾਡੇ ਹੱਥ ਵਸ ਨਹੀਂ ਹੁੰਦੀਆਂ, ਪਰ ਫਿਰ ਵੀ ਸਾਨੂੰ ਨਿਭਾਣੀਆਂ ਪੈਂਦੀਆਂ ਨੇ। ਅਗਲੀ ਕਾਲ ਲੈਣੇ ਆ। ਹੈਲੋ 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 ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਹਾਂ ਮੈਂ ਕਸ਼ਮੀਰਾ ਕਰਦਾ ਜੀ, ਆਪਣੇ ਰਿਜਨਲ ਤੋਂ। ਓਕੇ ਜੀ, ਕੀ ਹਾਲ ਹੈ ਤੁਹਾਡਾ? ਹਾਂ ਠੀਕ ਠਾਕ ਆ ਭੈਣ ਜੀ। ਜੀ ਕੀ ਕਹਿਣਾ ਚਾਹੋਗੇ ਅੱਜ ਦੇ ਟੌਪਿਕ ਤੇ? ਅੱਜ ਤੇ ਮੈਂ ਟੌਪਿਕ ਤੇ ਇਹ ਕਹਿਣਾ ਚਾਹੁੰਦਾ ਜੀ ਵੀ ਜ਼ਿੰਮੇਵਾਰੀ ਤੇ ਹੁੰਦੀ ਤਾਂ ਜ਼ਰੂਰ ਆ, ਬਿਲਕੁਲ, ਪਰ ਇੱਕ ਵਿਸ਼ਵਾਸ ਹੁੰਦਾ। ਹਾਂ ਜੀ, ਇਹ ਦੋਹਾਂ ਗੱਲਾਂ ਦੇ ਵਿੱਚ ਜਾਣੀ ਕੋਈ ਵੀ ਵਿਸ਼ਵਾਸ ਤੇ ਜ਼ਿੰਮੇਵਾਰੀ ਸਾਡੇ ਨਾਲ ਸਾਰਾ ਕੁਛ ਹੋ ਗਿਆ ਕਿ ਨਹੀਂ। ਜ਼ਿੰਮੇਵਾਰੀ ਵੀ ਰੱਖੀ ਆ ਬੰਦੇ ਨੇ, ਕਿਸੇ ਨੇ ਬਜਾਣੀ ਇੱਥੇ ਸੀਗਾ ਬੰਦਾ ਬਜਾਣੀ, ਅਸੀਂ ਵੀ ਜਾਣਾ ਸੀਗਾ ਸਾਡੇ ਪ੍ਰਾਹੁਣੇ ਨੇ ਵੀ ਇੰਡੀਆ। ਹਾਂਜੀ, ਹਾਂ ਉਹ ਸਾਰੀ ਜ਼ਿੰਮੇਵਾਰੀ ਲਈ ਆ ਉਹਨਾਂ ਨੇ। ਓਕੇ, ਹਾਂ ਉਦੋਂ ਬਾਅਦ ਵਿੱਚ ਆ ਕੇ ਜਾਣੀ ਵੀ ਮੌਕੇ ਤੇ ਜਵਾਬ ਦਿੱਤਾ ਵੀ ਹਾਂ ਵੀ ਨਹੀਂ ਸਾਡੇ ਕੋਲ ਸਵਾਰੀ ਜਾਂ ਏਦਾਂ ਵੀ ਉਹਦੇ ਵਿੱਚ ਜ਼ਿੰਮੇਵਾਰੀ ਤੇ ਵਿਸ਼ਵਾਸ ਕੀ ਰਹਿ ਜਾਂਦਾ ਵਿੱਚ? ਮੈਂ ਤਾਂ ਇਹ ਜਾਨੀ ਟੌਪਿਕ ਪੁੱਛਦਾ ਵੀ ਹਾਂ। ਨਹੀਂ ਬਿਲਕੁਲ, ਬਹੁਤ ਅੱਛੀ ਗੱਲ, ਅਸੀਂ ਪਹਿਲੇ ਵੀ ਇਹੀ ਗੱਲ ਕੀਤੀ ਹੈਗੀ ਹੈ ਕਿ ਜੇਕਰ ਤੁਸੀਂ ਜ਼ਿੰਮੇਵਾਰੀ ਨਿਭਾ ਸਕਦੇ ਹੋ ਤਾਂ ਉਹ ਜ਼ਿੰਮੇਵਾਰੀ ਲਓ, ਨਹੀਂ ਤੇ ਮਨਾ ਕਰ ਦਿਓ, ਕਿਉਂਕਿ ਥੋੜੀ ਦੇਰ ਲਈ ਥੋੜੇ ਪਲਾਂ ਲਈ ਉਹਨੂੰ ਲੱਗੇਗਾ ਕਿ ਇਸਨੇ ਮੇਰਾ ਸਾਥ ਨਹੀਂ ਦਿੱਤਾ, ਪਰ ਅਖੀਰ 'ਚ ਉਸਨੂੰ ਜਦੋਂ ਸਮਝ ਆ ਜਾਏਗੀ ਤੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਣਗੇ ਕਿ ਜ਼ਿੰਮੇਵਾਰੀ ਤੁਸੀਂ ਲੈਣ ਤੋਂ ਕਿਉਂ ਮਨਾ ਕੀਤਾ ਸੀਗਾ। ਔਰ ਵਿਸ਼ਵਾਸ ਦੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਓਬਵੀਅਸਲੀ ਜ਼ਿੰਮੇਵਾਰੀ ਜਿਹੜੀ ਹੈਗੀ ਅਸੀਂ ਉਸੇ ਬੰਦੇ ਨੂੰ ਦਿੰਨੇ ਆ, ਉਸੇ ਥਾਂ ਦਿੰਨੇ ਆ ਜਿੱਥੇ ਸਾਨੂੰ ਵਿਸ਼ਵਾਸ ਹੁੰਦਾ। ਹਾਂਜੀ ਹਾਂਜੀ ਹਾਂਜੀ, ਗੱਲ ਉਹੀ ਹੋਈ ਹੈ ਨਾ। ਹੁਣ ਮੈਂ 350 ਰੁਪਏ ਟੈਕਸੀ ਕਰਕੇ ਭੇਜਿਆ, ਫਿਰ ਵੀ ਅਖੀਰ ਨੂੰ ਨਾ ਟਿਕਟ ਮਹਿੰਗੀ ਲਈ, ਨਾਲੇ ਉਹਦੇ ਵਿੱਚ ਦੱਸੋ ਵੀ ਕੀ ਸਾਡਾ ਕੀ ਗੁਨਾਹ ਹੋ ਗਿਆ ਨਾ। ਨਹੀਂ ਬਿਲਕੁਲ, ਉਹੀ ਗੱਲਾਂ ਆ ਜਾਂਦੀਆਂ ਨਾ ਜੋ ਪਰਮਾਤਮਾ ਨੇ ਜੋ ਸਾਡੇ ਲਈ ਲਿਖਿਆ ਹੈਗਾ, ਸਾਡੇ ਕੋਲ ਉਹਨਾਂ ਚੀਜ਼ਾਂ ਦੇ ਜਵਾਬ ਤੇ ਨਹੀਂ ਹੈਗੇ,
ਪਰ ਇਹ ਵੀ ਗੱਲ ਹੈਗੀ ਹੈ ਕਿ ਭੁਗਤਣਾ ਸਾਨੂੰ ਪੈਂਦਾ ਪਰ ਇੱਕ ਗੱਲ ਤੋਂ ਤੁਸੀਂ ਇਸ ਚੀਜ਼ ਤੋਂ ਸਿੱਖ ਲਿੱਤਾ ਹੋਏਗਾ ਐਕਸਪੀਰੀਅੰਸ ਮਿਲ ਗਿਆ ਹੋਏਗਾ ਕਿ ਅਗਲੀ ਵਾਰੀ ਜਦੋਂ ਤੁਸੀਂ ਜ਼ਿੰਮੇਵਾਰੀ ਨੂੰ ਲੈ ਕੇ ਕੁਝ ਕਰਨ ਲੱਗੋਗੇ ਇਹ ਸਭ ਕੁਝ ਤੁਹਾਡੇ ਸਾਹਮਣੇ ਆਏਗਾ ਨਹੀਂ ਇਹ ਤਾਂ ਮੈਂ ਘਰ 'ਚ ਗੱਲ ਕਰ ਲਈ ਜੀ ਮੈਂ ਤਾਂ ਇਹ ਹੁਣ ਘਰ 'ਚ ਗੱਲ ਕਰ ਲਈ ਕੋਈ ਵੀ ਗੱਲ ਕਿਸੇ ਦੇ ਵੀ ਮੋਢੇ ਰੱਖ ਕੇ ਵਾਲੀ ਗੱਲ ਹੋ ਜਾਂਦੀ ਹੈ ਬਿਲਕੁਲ ਬਿਲਕੁਲ ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਵੀ ਮੈਂ ਇਹ ਗੱਲ ਕਹੀ ਵੀ ਬਿਲਕੁਲ ਨਹੀਂ ਕਰਨੀ ਹੈਗੀ ਜਮਾਈ ਵੀ ਗਾਂ ਵਾਸਤੇ ਚਾਹੇ ਆਪਾਂ ਨੂੰ ਮਹਿੰਗਾ ਚਾਹੇ ਸਸਤਾ ਜਿਵੇਂ ਆਪਾਂ ਸੂਟ ਜਾਂ ਕੋਈ ਸ਼ੋਪਿੰਗ ਕਰਦੇ ਹਾਂ ਚਾਹੇ ਮਹਿੰਗੀ ਪੈ ਜਾਵੇ ਚਾਹੇ ਸਸਤੀ ਪੈ ਜਾਵੇ ਆਪਾਂ ਆਪਣੇ ਹੱਥੀਂ ਦਾ ਕਰੀਏ ਨਾ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਨਹੀਂ ਉਹ ਕਹਿੰਦੇ ਨਾ ਸਿੱਧੀ ਜੀ ਪੰਜਾਬੀ ਚ ਕਹਿੰਦੇ ਨੇ ਅਕਲ ਆ ਜਾਂਦੀ ਹੈ ਬੰਦੇ ਨੂੰ ਨਹੀਂ ਬਹੁਤ ਜ਼ਿਆਦਾ ਅਕਲ ਆ ਗਈ ਜੀ ਬਹੁਤ ਜ਼ਿਆਦਾ ਹਾਂਜੀ ਨਹੀਂ ਨਹੀਂ ਬਿਲਕੁਲ ਠੀਕ ਓਕੇ ਥੈਂਕ ਯੂ ਓਕੇ ਜੀ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਥੈਂਕ ਯੂ ਸਤਿ ਸ਼੍ਰੀ ਅਕਾਲ ਸੋ ਇੱਕ ਹੋਰ ਬੜੀ ਵੱਡੀ ਗੱਲ ਜਿਹੜੀ ਸਾਨੂੰ ਪਤਾ ਲੱਗੀ ਹੈਗੀ ਹੈ ਮੈਂ ਹਮੇਸ਼ਾ ਕਹਿੰਦੀ ਹਾਂ ਮੈਨੂੰ ਵੀ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ ਵਿਸ਼ਵਾਸ ਜਿਹੜੀ ਰਿਸਪੋਂਸੀਬਿਲਿਟੀਜ਼ ਹੈਗੀਆਂ ਨੇ ਜ਼ਿੰਮੇਵਾਰੀਆਂ ਦੇ ਵਿੱਚ ਵਿਸ਼ਵਾਸ ਦਾ ਬਹੁਤ ਵੱਡਾ ਹੱਥ ਹੁੰਦਾ ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ Atlantic Farm Cash and Carry Tohade daily needs the one and only store Open 24 hours Rush now 114-15 Atlantic Avenue 115 Street Contact 718-441-3171 Kunal Jeweler de gehne ਵਾਹ ਭਾਈ ਵਾਹ ਕਿਆ ਕਹਿਣੇ ਗਹਿਣਿਆਂ ਨਾਲ ਭਰ ਲੈ ਜਾਓ ਘਰ ਵਾਲੀ ਨੂੰ ਹੋਰ ਬਣਾਓ ਕੁਨਾਲ ਜਵੈਲਰ ਤੇ ਆਓ ਗਹਿਣਿਆਂ ਨਾਲ ਸੱਜ ਤੱਜ ਕੇ ਬਾਗੋ ਬਾਗ ਹੋ ਜਾਓ ਅਸੀਂ ਤੁਹਾਡੀ ਪਸੰਦ ਦੇ 22 ਅਤੇ 24 ਕੈਰਟ ਦੇ ਕੜੇ ਚੇਨ ਕੋਇਨਸ ਡਾਇਮੰਡ ਕੱਟ ਬੈਂਗਲਸ ਆਰਡਰ ਤੇ ਤਿਆਰ ਕਰਦੇ ਹਾਂ ਗਹਿਣਿਆਂ ਦੀ ਰਿਪੇਅਰ ਵੀ ਇੱਥੇ ਹੀ ਕਰਦੇ ਹਾਂ ਤੁਸੀਂ ਆਪਣੀ ਰਾਸ਼ੀ ਦੇ ਬਰ ਸਟੋਨ ਵੀ ਖਰੀਦ ਸਕਦੇ ਹੋ ਇਸ ਤੋਂ ਇਲਾਵਾ ਸਾਡੇ ਕੋਲ ਡਾਇਮੰਡ ਜਵੈਲਰੀ ਦੀ ਇੱਕ ਤੋਂ ਵੱਧ ਇੱਕ ਵੈਰਾਈਟੀ ਹੈ ਹੋਰ ਜਾਣਕਾਰੀ ਲਈ ਬਿੱਟੂ ਨੂੰ ਹੁਣੇ ਕਾਲ ਕਰੋ 718-478-7200 ਯਾਦ ਰੱਖੋ ਕੁਨਾਲ ਜਵੈਲਰ 37-08 74 ਸਟਰੀਟ ਜੈਕਸਨ ਹਾਈਟਸ ਨਿਊਯਾਰਕ Breed Furniture of Punjab Nawa Shahar proudly announces their brand new showroom. Come and see variety of furniture for living room, dining room, bedroom, kids room, office furniture and more. Buy ready-made or custom-made, Breed Furniture can do it all. Te apni pasand da furniture kharido. Valinder Singh ji nu aaj hi call karo 718-849-4530 or 917-774-8566. Breed Furniture. अरे तुमने मेरे हाथ
सलाद के पकौड़े नहीं खाए। तुम अपने आशिकों को छोड़ हमें मौका दोगी तब ना? लक्ष्मी लक्ष्मी, खांडवी तो मैं बनाती थी, स्पेशली गांव से देसी बेसन मंगवा कर। क्यों, यहाँ का बेसन नहीं चलता? यहाँ के बेसन में वो बात कहाँ। पर ये तो लक्ष्मी है, इनको लक्ष्मी के बारे में बताने की जरूरत नहीं। लक्ष्मी बेसन कहाँ मिलता है? आंटी जी, किसी भी इंडियन स्टोर में लक्ष्मी बेसन। मेड प्योर, मेड फ्रेश, मेड हियर। हाथों की अपनी दास्तां होती है, कभी सृष्टि तो कभी विनाश। ये देखती है, कभी ये सहारा तो कभी विश्वास। सदियों से ये खिलाए पीढ़ियों को निवाला, और हर निवाले में हो शक्ति भोग आटा। जब हाथों से खिलानी है दो वक्त की रोटी, तो वो जरूर हो शक्ति भोग आटे से बनी, अपने देश का नंबर वन आटा। जिम्मेवारी जेड़ी मिली तेनू पूरी करनी ओ पैनी है, नहीं तो याद तेरी एक पैड़ी रह जानी है। बिल्कुल, गल उत्थे ही आंदी है, जे जिम्मेवारी पूरी कर सकते हो, निभा सकते हो, तो जिम्मेवारी लवो, उसनू चुको, नहीं तो साफ मना कर दियो। ब्रेक के दौरान गल हो रही सी राणा जी दे नाल, आओ कॉल लैने आ। हेलो, हां जी, सत श्री अकाल जी। सत श्री अकाल राणा जी, की हाल है? बस ठीक है जी। हां जी, असीं लाइव ते आ गए हां। हां जी, ते की कहना चाहोगे फिर? ਜ਼ਿੰਮੇਵਾਰੀਆਂ ਤਾਂ ਰੀਤੀ ਭਾਗਾਂ ਵਾਲਿਆਂ ਨੂੰ ਮਿਲਦੀਆਂ, ਔਰ ਜ਼ਿੰਮੇਵਾਰੀਆਂ ਬੰਦੇ ਨੂੰ ਨਿਭਾਉਣੀਆਂ ਚਾਹੀਦੀਆਂ, ਔਰ ਜਿਹੜੇ ਬੰਦੇ ਜ਼ਿੰਮੇਵਾਰੀਆਂ ਤੋਂ ਨੱਠਦੇ ਆ ਉਹਨਾਂ ਬੰਦਿਆਂ ਨੂੰ ਇਹ ਸਮਝਣਾ ਚਾਹੀਦਾ ਕਿ ਸਾਡੇ ਤੇ ਮਾਲਕ ਦੀ ਮਿਹਰ ਨਹੀਂ ਹੈਗੀ। ਤੇ ਉਹੀ ਬੰਦੇ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਜਿਹਨਾਂ ਤੇ ਮਾਲਕ ਦਾ ਹੱਥ ਹੋਵੇ। ਤੇ ਬਾਕੀ ਗੱਲ ਰਹਿ ਗਈ ਕਿ ਮੇਰੀ ਬੀਬੀ ਕੋਲ ਬੈਠੀ ਆ, ਇਹਨਾਂ ਦੇ ਇਹ ਤੁਹਾਨੂੰ ਜ਼ਿੰਮੇਵਾਰੀਆਂ ਬਾਰੇ ਦੱਸਣਗੇ ਵੀ ਮਤਲਬ ਕਿੱਦਾਂ ਦੀਆਂ ਜ਼ਿੰਮੇਵਾਰੀਆਂ ਮੈਂ ਨਿਭਾਈਆਂ। ਬਿਲਕੁਲ, ਕਿਸ ਤਰ੍ਹਾਂ ਦੱਸਦੀ ਉਹ ਕਰੋ ਕਰੋ ਗੱਲ। ਹਾਂਜੀ ਹਾਂਜੀ, ਆ ਲਓ ਬੀਬੀ। ਹੈਲੋ, ਸਤਿ ਸ਼੍ਰੀ ਅਕਾਲ ਬੀਜੀ। ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬੀਜੀ? ਬਹੁਤ ਚੰਗਾ ਆ, ਮੇਰਾ ਪੁੱਤ ਰਾਣਾ ਬਹੁਤ ਚੰਗਾ ਆ। ਨਹੀਂ ਜੀ, ਬਹੁਤ ਚੰਗੇ ਆ। ਹਾਂ, ਮੈਨੂੰ ਵੀ ਇੱਥੇ ਮੰਗਾਇਆ, ਮੇਰੇ ਪੁੱਤ ਨੇ ਕੰਮ ਬਹੁਤ ਕੀਤੇ ਆ, ਭੈਣਾਂ ਚਾਰੇ ਵਿਆਹੀਆਂ, ਚਾਰੇ ਭਰਾ ਵਿਆਹੇ ਆ। ਹਾਂਜੀ, ਹੈਂ, ਨੱਠ ਕੇ ਕਹਿੰਦਾ ਮੇਰਾ ਪੁੱਤ ਕਦੇ ਨਹੀਂ ਪਰਾਂ ਹੋਇਆ, ਇਹਨੂੰ ਮਾਲਕ ਹੋਰ ਦੇਵੇ। ਇਹਨੂੰ ਜ਼ਿੰਮੇਵਾਰੀਆਂ ਬਹੁਤ ਆ, ਔਰ ਉਹਨਾਂ ਨੇ ਪੂਰੀਆਂ ਕੀਤੀਆਂ ਸਾਰੀਆਂ। ਹਾਂ, ਪੂਰੀਆਂ ਕੀਤੀਆਂ ਧੀਏ, ਇਹਨ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ। ਹੈਂ, ਮੈਨੂੰ ਵੀ ਸਾਲ ਹੋ ਜਾਣਾ ਅਗਲੇ ਮਹੀਨੇ ਆਈ ਨੂੰ, ਤਾਂ ਮੈਨੂੰ ਵੀ ਇਹਨ ਮੰਗਾਇਆ। ਓਕੇ, ਜ਼ਿੰਮੇਵਾਰੀਆਂ ਘੱਟ ਗਈਆਂ ਨੇ, ਪਹਿਲਾਂ ਮਿਹਨਤ ਜ਼ਿਆਦਾ ਹੁੰਦੀ ਸੀ, ਠੀਕ ਹੈ, ਹੋਰ ਬਥੇਰੇ ਕੰਮ ਇਹੋ ਜਿਹੇ ਨੇ ਵੀ ਜਿਹੜੇ ਮਸ਼ੀਨੀ ਕਰ ਜਾਂਦੇ ਨੇ ਨਾ, ਵੀ ਮਿਹਨਤ ਘੱਟ ਲੱਗਦੀ ਹੈ, ਪਰ ਤੁਸੀਂ ਉਸ ਟਾਈਮ 'ਚ ਜਦੋਂ ਇਹ ਸਾਰੇ ਕੰਮ ਤੁਸੀਂ ਆਪ ਕਰਦੇ ਹੁੰਦੇ ਸੀ, ਹੈ ਨਾ, ਤੇ ਦਿਨ ਤੇ 24 ਘੰਟਿਆਂ ਦਾ ਹੀ ਉਦੋਂ ਵੀ ਸੀ ਤੇ ਹੁਣ ਵੀ ਹੈ। ਕਰਨੇ ਹੀ ਨਾ ਸੀ, ਮੈਨੂੰ ਤਾਂ ਧੀਏ ਕਦੀ ਕਰਨੇ ਹੀ ਨਾ ਸੀ ਦਿੰਦਾ, ਹੈ, ਇਹ ਆਪੇ ਬਹੁਤ ਕਰਦਾ ਰਿਹਾ। ਦੁਬਈ ਚ ਵੀ ਬਹੁਤ ਚਿਰ ਜੇ ਆ, ਇਹਨੂੰ ਤਾਂ ਮੇਰੇ ਪੁੱਤ ਨੇ ਬਹੁਤ ਜਿੱਦਾਂ ਕਹਿੰਦੇ ਹੁੰਦੇ ਮਿਹਨਤ ਕੀਤੀ, ਇਹਦੇ ਤਾਂ ਬੱਚੇ ਦੋ ਹੀ ਆ, ਤਾਂ ਹਉ ਇਹਨ ਇਕੱਲੇ ਨੇ ਬਹੁਤ ਕੁਛ ਕੀਤਾ। ਨਹੀਂ ਜੀ, ਬਿਲਕੁਲ ਬਿਲਕੁਲ। ਹਾਂ, ਤੇ ਫਿਰ ਕਹਿੰਦੇ ਨੇ ਕਿ ਕਰਮਾਂ ਵਾਲੇ, ਜਿੱਦਾਂ ਕਿ ਰਾਣਾ ਜੀ ਨੇ ਦੱਸਿਆ ਕਿ ਕਰਮਾਂ ਵਾਲਿਆਂ ਨੂੰ ਹੀ ਜ਼ਿੰਮੇਵਾਰੀਆਂ ਮਿਲਦੀਆਂ ਨੇ, ਤੇ ਰਾਣਾ ਜੀ ਵੀ ਬੜੇ ਕਰਮਾਂ ਵਾਲੇ ਨੇ, ਤੇ ਤੁਸੀਂ ਵੀ, ਜਿਨ੍ਹਾਂ ਨੂੰ ਸਾਥੀ ਚੰਗਾ ਟੱਕਰ ਜਾਵੇ ਸੀ, ਉਹ ਇਹ ਸਾਥੀ ਇਹਨਾਂ ਦਾ ਬਹੁਤ ਚੰਗਾ ਆ। ਹਾਂਜੀ, ਤਾਂ ਹਜੇ ਹੋਰ ਕੋਈ ਕਰੇ ਨਾ ਕਰੇ, ਸਾਥੀ ਇਹਦਾ ਜਿਹੜਾ ਉਹ ਬਹੁਤ ਕਰਦਾ ਮੇਰੇ ਨਾਲ, ਮੇਰੀ ਨੂੰਹ ਬਹੁਤ ਚੰਗੀ ਆ। ਨਹੀਂ ਬਿਲਕੁਲ ਬਿਲਕੁਲ, ਉਹੀ ਕਹਿੰਦੀ ਆ, ਉਸ ਤੋਂ ਬਾਅਦ ਜਿਹੜੇ ਬਜ਼ੁਰਗਾਂ ਦੀ ਸੇਵਾ ਕਰਨੀ ਹੁੰਦੀ ਹੈ, ਉਹ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ, ਤੁਹਾਨੂੰ ਕਰਨੀ ਪੈਂਦੀ ਹੈ, ਨਿਭਾਣੀ ਵੀ ਚਾਹੀਦੀ ਹੈ। ਤੇ ਰਾਣਾ ਜੀ, ਤੁਸੀਂ, ਮੈਂ ਕਹਿੰਦੀ ਆ, ਤੁਸੀਂ ਵੀ ਉਹਨਾਂ ਚੋਂ ਲੱਕੀ ਪਰਸਨਸ ਜਿਹੜੇ ਹੁੰਦੇ ਨੇ, ਉਹਨਾਂ ਚੋਂ ਇੱਕ ਤਕਦੀਰ ਵਾਲੇ ਹੋ, ਜਿਹੜੇ ਤੁਹਾਡੇ ਬੇਟੇ ਨੇ ਤੁਹਾਡੀ ਇੰਨੀ ਸੇਵਾ ਕੀਤੀ ਔਰ ਕਰ ਰਹੇ ਨੇ। ਬਸ ਬਸ, ਬਹੁਤ ਚੰਗਾ ਜੀ, ਮੇਰੇ ਤੇ ਤਾਂ ਤੁਰਿਆ ਨਹੀਂ ਜਾਂਦਾ, ਮੈਂ ਤਾਂ ਬੈਠੀ ਰਹਿੰਦੀ ਆ,
फटाफट एक कॉल ले लेने हैं। हेलो हेलो सत श्री अकाल जी। बहुत थोड़ा समा रह गया पर मैं भी लास्ट कॉल मिस नहीं सी करना चाहती। दसो फटाफट। पता नहीं तुहाडे विच की है कि मैं तुहानू वेख के मैं कॉल कीते बिना रह नहीं सकदी। कॉल किते रह नहीं सकते। मैं ताई कह रही हाँ कि फटाफट अखीरली कॉल सीगी। मैं क्या फटाफट ले लिए किते मैंनू फिर कंप्लेंट्स ना आन। भी रीत फोन नहीं चुकदी। पता कि मैं अपनी ग्रैंड डॉटर नू घरे रख दी हुंदी है। हां जी। तो निक्की जी है जो 3 महीने दी है। ओ क्यूट होएगी बड़ी फिर ते। बहुत क्यूट है। देखी जांदी तुहाडे वल। मैं फोन वल वेख लगी मेरे वल कितों देख रही है। ते बस मैं मेरी जिम्मेवारी यही कि मैं इनू घरे रखना है। ओके। बस प्यार कर लईदा है। बिल्कुल। बस तुहाडे नाल प्यार है मेरा। थैंक यू सो मच। मैं कहनी मैनू वाहेगुरु ने बहुत चंगी जिम्मेवारी दित्ती है। बिल्कुल। ते मैं कुड़ियां नाल बहुत ज्यादा प्यार करदी हां। करना भी चाहिदा है। मैं कुड़ियां हुंदियां प्यार दियां। हां कुड़ियां ते चिड़ियां। कुड़ियां तां कुड़ियां हुंदियां ने हैना। बिल्कुल। राणा जी ने की परमात्मा उन्होंने ही जिम्मेवारियां दिंदा है। ते ए ना भुलो कि जेकर तुहानू परमात्मा ने किसी भी काम की जिम्मेवारी दिती है ते उसनू निभाण दी भी ताकत उसने तुहानू नाल दिती है। एक बारी जिम्मेवारी सुनो सोचो समझो कि तुसी उसनू पूरा किस तरीके नाल करना है ते कर सकदे हो। अपने आप सारे रस्ते खुल जाणगे। फिर उही कहनी आ कि परमात्मा ने जिम्मेवारी दे नाल उसनू पूरा करन दी हिम्मत ताकत सब दित्ती है। कहंदे ने वैन गॉड क्लोज वन डोर ही ओपनस एनदर। जदों परमात्मा एक दरवाजा बंद कर दिंदा है दूसरा उसदे नाल ही खोल दिंदा है। इसलिए जिम्मेवारी लैन तो कदे ना घबराओ पर फिर भी ध्यान रखो जे तुसी नहीं निभा सकते ते मना कर दिओ कुछ देर लई बुरा जरूर लगेगा पर एक दिन उन्हां नूं भी समझ आ जाएगी कि तुसी मना क्यों कीता सी। इस दे नाल ही KTKM जी हाँ कुछ तेरियां कुछ मेरियां दा पेज लाइक कर दिओ। उत्थे भी तुहानू बहुत कुछ मिलेगा। मैं अपनी जिम्मेवारी रोज़ पूरी करदी हाँ ते उम्मीद करदी हाँ कि तुसी भी अपनी जिम्मेवारी पूरी करोगे। इस दे नाल ही ईमेल कर सकते हो reet@getpunjabi.tv। एक बारी फिर वादा कर दी हाँ कल नवे टॉपिक दे नाल आन दा। दिओ इजाजत अपनी रीत नूं। अखीर विच करांगे दुख सुख सांझे मनावांगे खुशियां बेहिसाबी। रोज वेखो एक तो दो गेट पंजाबी। सत श्री अकाल। हर महफिल दी जान पंजाबियां दी है वखरी शान। अपनी बोली अपनी पहचान।